नमस्ते नमस्ते दोस्तों, क्यों जी हो तुसी सब? उम्मीद है परीक्षा की तैयारी चंगी चल रही होनी। ये परीक्षा ते चर्चा दा पहला वर्चुअल एडिशन है। तुसी जानते हो असी पिछले एक साल तो कोरोना दे विचकार जी रहे हैं, आते उस दी वजह करके हर किसी नूं नवा नवा इनोवेशन करना पै रहा है। मैनू भी तुहाडे लोकां नाल मिलण दा मोह इस बारी छड़ना पै रहा है, अते मैनू भी एक नवे फॉर्मेट विच तुहाडे विचकार आना पै रहा है, अते तुहाडे नाल रूबरू ना मिलना, तुहाडे चेहरे दी खुशी ना वेखना, तुहाडी उमंग अते उत्साह ना अनुभव करना, ये अपने आप विच मेरे लिए एक बहुत वड्डा लॉस है। लेकिन फिर भी परीक्षा तो है ही है, तुसी हो मैं हाँ परीक्षा है, तो फिर चंगा ही है कि ऐसी परीक्षा ते चर्चा कंटिन्यू करांगे अते इस साल भी ब्रेक नहीं लांगे। हुणे असी अपनी गलबात दा सिलसिला शुरू करन जा रहे हैं। एक गल मैं शुरू विच जरूर देशवासियों नूं दसना चाहना अते गार्डियंस नूं दसना चाहना, टीचर्स नूं दसना चाहना वा, ये परीक्षा पे चर्चा है लेकिन सिर्फ परीक्षा ही चर्चा नहीं है, बहुत कुछ गल्लां हो सकदियां ने। एक हल्का फुल्का माहौल बनाना है, एक नवा आत्मविश्वास पैदा करना है, अते जिवें अपने घर विच बह के गल्लां करदे हो, अपने दे विचकार गल्लां करदे हो, यार दोस्तां दे नाल गल्लां करदे हो, आओ असी भी इस तरह ही गल्लां करांगे अज। नमस्कार ऑनरेबल पीएम सर, मेरा नाम एम पल्लवी है, मैं 9वीं जमात पढ़ रही हाँ। सर असी अक्सर इंज महसूस करते हाँ कि पूरा साल पढ़ाई ठीक चल रही हुंदी है, लेकिन जिवें ही परीक्षावां नेड़े आउंदियां हन बहुत ही तनावपूर्ण स्थिति हो जांदी है, कृपया इस लई कोई उपाय दसो सर, बहुत धन्नवाद सर। धन्नवाद पल्लवी, मैनूं दस्या गया है कि इसे तरह दा होर भी एक सवाल है। सादर अभिनंदन माननीय प्रधानमंत्री जी, मेरा नाम अर्पण पांडे है, मैं ग्लोबल इंडियन इंटरनेशनल स्कूल मलेशिया विच 12वीं जमात विच पढ़दा हाँ। मैं तुहाडे तो अपने आउण वाले भविष्य की कामयाबी लई एक सवाल दी जवाब दी भाल करदा हाँ अते आस करदा हाँ कि तुसी मैनूं सीधे राह पाओगे। मेरा सवाल यह है कि परीक्षा की तैयारी वेले साडे मन विच आउण वाले डर ते तनाव तो किद्दां निकलिए, की होवेगा जेकर सानू चंगे नंबर ते चंगा कॉलेज मिलेगा जा नहीं। धन्नवाद पल्लवी। अर्पण वेखो, जदों तुसी ए फीयर दी डर दी गल करदे हो तां मैनू भी डर लग जांदा है। ओए इहो जी केड़ी गल है जिस दे लई डरना चाहीदा है कि पहली बारी एग्जाम देण जा रहे हो? कि क्या पहले कदे एग्जाम नहीं दिता? कि तुहानूं पता नहीं सी कि मार्च महीने अप्रैल महीने विच एग्जाम आंदे ने? सब पता है, पहले तो पता है, साल पर पहले तो ही पता है, अचानक तो नहीं आया है ना। अते जो अचानक नहीं आया है, कोई आसमान तो नहीं टुट पिया है, इसका मतलब यह होया कि तुहानूं डर एग्जाम का नहीं है, तुहानूं डर किसी होर दा है। अते ओ की है? तुहाडे आले दुआले एक माहौल बना दिता गया है कि यही एग्जाम सब कुछ है, यही जिंदगी है, अते इस दे लई पूरा सामाजिक वातावरण, कदे कदे स्कूल का वातावरण भी, कदे कदे माँ बाप भी, कदे अपने रिश्तेदार भी, एक इहो जिहा माहौल बना देंदे हन, ऐसी चर्चा करदे हन कि जिस तरह कोई बहुत वड्डी घटना नाल तुहानूं गुजरना है, बहुत वड्डी मुसीबत तों गुजरना है। मैं उन्हां सारिआं नूं कहना चाहवांगा, खास करके मैं पेरेंट्स नूं कहना चाहुंदा वां, तुसीं की करके रख दिता है
मैं समझदा वा कि यह सब तो वड्डी गलती है। असी जरूरत तो ज़्यादा ओवर कॉन्शियस हो जाते हैं, असी थोड़े ज़्यादा ही सोचन लग जाते हैं, अते इस करके मैं समझदा हाँ कि जिंदगी विच ये कोई आखिरी मुकाम नहीं है। ये जिंदगी बहुत लंबी है, बहुत पड़ाव आते हैं, एक छोटा सा पड़ाव है। सानू दबाव नहीं बनाना चाहिए, चाहे टीचर होवे, स्टूडेंट होवे, परिवार का कोई बंदा होवे, यार दोस्त होवे। जेकर बाहर का दबाव घट हो गया, खत्म हो गया, तो एग्जाम का दबाव कदे महसूस नहीं होएगा, कॉन्फिडेंस फलेगा फुलेगा, प्रेशर रिलीज हो जाएगा, डिक्रीज हो जाएगा, अते बच्चों नूं घर विच सहज तनाव मुक्त जीना चाहिए। छोटी मोटी हल्की फुल्की गल्लां जिहड़ियां रोज़ करदे आ करनियां चाहीदियां ने। वेखो दोस्तों, पहले की हुंदा सी, पहले माँ बाप बच्चों के नाल ज़्यादा इनवॉल्व रहिंदे सी, अते सहज भी रहिंदे सी, अते कई विषयां ते इनवॉल्व रहिंदे सी। अज जो भी इनवॉल्व रहिंदे ने वो ज़्यादातर करियर, एग्जाम, पढ़ाई, किताब, सिलेबस, मैं उसनू सिर्फ इनवॉल्वमेंट नहीं मनदा हाँ, अते इस नाल इन्हां नू अपने बच्चों के असली सामर्थ्य का पता नहीं हुंदा है। जेकर माँ बाप ज़्यादा इनवॉल्व हन तो बच्चों की रुचि, प्रकृति, प्रवृत्ति, ये सब नू चंगी तरह समझते हैं, अते जो कमियां हन उन्हां कमियां नू समझ करके उसनू भरन की कोशिश करते हैं, अते उस दी वजह करके बच्चे का कॉन्फिडेंस लैवल वधदा है। उसकी स्ट्रेंथ माँ बाप नू पता है, उसकी वीकनेसिस माँ बाप नू पता है, अते उसकी वजह नाल माँ बाप समझते हैं कि ऐसे समय वीकनेसिस नू बाजू करो, स्ट्रेंथ नू जितना बल दे सकते हो दियो। लेकिन अज माँ बाप इन्ने व्यस्त हन कि उन्हां नू बच्चों के नाल रियल सेंस विच इनवॉल्व होण दा वक्त ही नहीं मिलता। इसका नतीजा की हुंदा है, अज बच्चे दे सामर्थ दा पता लगाण दे लई पेरेंट्स नू एग्जाम दे रिजल्ट्स दा शीट वेखना पैंदा है, अते इसलिए बच्चों दा आकलन भी बच्चों दे रिजल्ट्स तक ही सीमित हो गया है। मार्क्स तो अलावा भी बच्चे विच कई एहो जे चीज़ां हुंदियां ने जिन्हां नू पेरेंट्स मार्क ही नहीं कर पाते ने। साथियों, साढ़े इत्थे एग्जाम दे लई एक शब्द है कसौटी, मतलब खुद नू कसना है। इहो जिहा नहीं है एग्जाम आखिरी मौका है, बल्कि एग्जाम तो एक तरह का एक लम्मी जिंदगी जीण दे लई अपने आप नू कसण का चंगा मौका है, एक अपॉर्चुनिटी है। समस्या तद हुंदी है जद असी एग्जाम नू ही जिवें जिंदगी दे खाबा दा अंत मान लेंदे हां, जीवन मरण दा सवाल बना देंदे हां। दरअसल एग्जाम जिंदगी नू कड़न दा एक अवसर है, एक अपॉर्चुनिटी है, एक मौका है, उसनू उसे तरह लेना चाहिए है। एक्चुअली सानू अपने आप नू कसौटी ते कसण दे मौके लभदे ही रहना चाहिए है, ताकि असी होर बेहतर कर सकीए, सानू भजना नहीं चाहिए। आओ दोस्तों, अगले सवाल दे पासे वधदे हां। मानजोग प्रधानमंत्री जी, नमस्ते। मेरा नाम पुण्य सुनिया है, मैं जमात 11वीं दी विद्यार्थन हाँ। मेरे स्कूल दा नाम विवेकानंद केंद्रीय विद्यालय निरजवे, डिस्ट्रिक्ट पापुम पारे, स्टेट अरुणाचल प्रदेश है। मान योग प्रधानमंत्री जी, कुछ सब्जेक्ट्स अते कुछ चैप्टर्स हन जिन्हां नू लैके मैं सहज नहीं हाँ, अते उन्हां तों पिछा छुड़ाण विच लगी रहनी हाँ। मैं भावें किन्नी भी कोशिश कर लवा, मैं उन्हां नू पढ़ नहीं पाउंदी। शायद ये इस लई हुंदा है क्योंकि मैनू उन्हां तों डर लगदा है। सर, इस हालात नू किवें दूर किया जा सकता है? धन्यवाद सर।
ਚਲੋ ਆਂਧਰ ਤੋਂ ਅਸੀਂ ਮਲੇਸ਼ੀਆ, ਮਲੇਸ਼ੀਆ ਤੋਂ ਹੁਣ ਅਰੁਣਾਚਲ ਪਹੁੰਚ ਗਏ ਹਾਂ ਅਤੇ ਮੈਨੂੰ ਦੱਸਿਆ ਗਿਆ ਕਿ ਇਸੇ ਤਰ੍ਹਾਂ ਦਾ ਕੋਈ ਹੋਰ ਇੱਕ ਸਵਾਲ ਵੀ ਹੈ। ਮਾਨਨੀਏ ਪ੍ਰਧਾਨ ਮੰਤਰੀ ਜੀ ਨਮਸਕਾਰ, ਮੇਰਾ ਨਾਮ ਵਿਨੀਤਾ ਗਰਗ ਹੈ ਤੇ ਮੈਂ SRDAV ਪਬਲਿਕ ਸਕੂਲ ਵਿੱਚ 25 ਸਾਲਾਂ ਤੋਂ ਕੰਮ ਕਰ ਰਹੀ ਹਾਂ। ਮੇਰਾ ਪ੍ਰਸ਼ਨ ਹੈ, ਕੁਝ ਸਬਜੈਕਟ ਇਹੋ ਜਿਹੇ ਹਨ ਜਿਨ੍ਹਾਂ ਤੋਂ ਕਈ ਸਟੂਡੈਂਟਸ ਨੂੰ ਡਰ ਦਾ ਸਾਹਮਣਾ ਕਰਨਾ ਪੈਂਦਾ ਹੈ, ਇਸ ਕਾਰਨ ਤੋਂ ਉਹ ਇਹਨਾਂ ਤੋਂ ਬਚਦੇ ਹਨ। ਇਸ ਬਾਰੇ ਵਿੱਚ ਇਤਿਹਾਸ ਜਾਂ ਗਣਿਤ ਵਿਸ਼ੇ ਦੇ ਸ਼ਿਕਸ਼ਕ ਚੰਗੀ ਤਰ੍ਹਾਂ ਸਮਝ ਸਕਦੇ ਹਨ। ਟੀਚਰ ਦੇ ਤੌਰ ਤੇ ਇਸ ਸਥਿਤੀ ਨੂੰ ਹੋਰ ਬਿਹਤਰ ਬਣਾਉਣ ਲਈ ਅਸੀਂ ਕੀ ਕਰ ਸਕਦੇ ਹਨ? ਇਹ ਕੁਝ ਅਲੱਗ ਤਰੀਕੇ ਦਾ ਇਹ ਵਿਸ਼ਾ ਮੇਰੇ ਸਾਹਮਣੇ ਆਇਆ ਹੈ। ਮੈਂ ਕੋਸ਼ਿਸ਼ ਕਰਾਂਗਾ ਕਿ ਸਟੂਡੈਂਟਸ ਦੇ ਮਨ ਨੂੰ ਛੂ ਸਕਾਂ ਅਤੇ ਟੀਚਰਸ ਦੀ ਗੱਲ ਤੇ ਗੌਰ ਦੇ ਨਾਲ ਕੁਝ ਸਮਾਧਾਨ ਦੱਸ ਸਕਾਂ। ਤੁਸੀਂ ਦੋਹਾਂ ਨੇ ਕਿਸੇ ਖਾਸ ਸਬਜੈਕਟਸ ਜਾਂ ਚੈਪਟਰ ਤੋਂ ਡਰ ਦੀ ਗੱਲ ਕਹੀ ਹੈ। ਤੁਸੀਂ ਲੋਕ ਇਕੱਲੇ ਨਹੀਂ ਹੋ ਜਿਨ੍ਹਾਂ ਨੂੰ ਇਸ ਹਾਲਾਤ ਦਾ ਸਾਹਮਣਾ ਕਰਨਾ ਪੈ ਰਿਹਾ ਹੋਵੇ। ਹਕੀਕਤ ਤਾਂ ਇਹ ਹੈ ਕਿ ਦੁਨੀਆ ਵਿੱਚ ਇੱਕ ਵੀ ਇਨਸਾਨ ਐਸਾ ਨਹੀਂ ਮਿਲੇਗਾ ਜਿਸ ਦੇ ਉੱਤੇ ਇਹ ਗੱਲ ਲਾਗੂ ਨਾ ਹੁੰਦੀ ਹੋਵੇ। ਮੰਨ ਲਓ ਤੁਹਾਡੇ ਕੋਲ ਬਹੁਤ ਹੀ ਵਧੀਆ 5-6 ਸ਼ਰਟ ਹਨ, ਲੇਕਿਨ ਤੁਸੀਂ ਵੇਖਿਆ ਹੋਏਗਾ ਇੱਕ ਜਾਂ 2 ਸ਼ਰਟ ਤੁਹਾਨੂੰ ਇੰਨੇ ਪਸੰਦ ਆਉਂਦੇ ਹੋਣਗੇ, ਵਾਰ ਵਾਰ ਪਹਿਨ ਦਿਓ। ਇਸ ਦਾ ਮਤਲਬ ਇਹ ਨਹੀਂ ਕਿ ਬਾਕੀ ਬੇਕਾਰ ਹਨ, ਫਿਟਿੰਗ ਠੀਕ ਨਹੀਂ ਹੈ, ਇਹ ਨਹੀਂ ਹੈ। ਉਹ 2 ਇੰਨੇ ਚੰਗੇ ਲੱਗਦੇ ਨੇ ਕਿ ਤੁਸੀਂ ਉਹਨਾਂ ਨੂੰ ਵਾਰ ਵਾਰ ਪਹਿਨਦੇ ਹੋ। ਕਈ ਵਾਰ ਤਾਂ ਮਾਂ ਪਿਓ ਵੀ ਇਹਨਾਂ ਚੀਜ਼ਾਂ ਨੂੰ ਲੈ ਕੇ ਗੁੱਸਾ ਕਰਦੇ ਨੇ ਕਿ ਕਿੰਨੀ ਵਾਰੀ ਇਸ ਨੂੰ ਪਹਿਨੋਗੇ, ਹੁਣ 2 ਦਿਨ ਪਹਿਲੇ ਤਾਂ ਪਹਿਨਿਆ ਸੀ। ਪਸੰਦ ਨਾ ਪਸੰਦ ਮਨੁੱਖ ਦਾ ਸੁਭਾਅ ਹੈ ਅਤੇ ਕਦੀ ਕਦੀ ਪਸੰਦ ਦੇ ਨਾਲ ਲਗਾਵ ਵੀ ਹੋ ਜਾਂਦਾ। ਹੁਣ ਇਸ ਵਿੱਚ ਡਰ ਦੀ ਦੁਵਿਧਾ ਕੀ ਹੈ, ਕੀ ਗੱਲ ਹੈ ਕਿ ਸਾਨੂੰ ਡਰਨਾ ਚਾਹੀਦਾ? ਦਰਅਸਲ ਹੁੰਦਾ ਕੀ ਹੈ, ਜਦ ਤੁਹਾਨੂੰ ਕੁਝ ਚੀਜ਼ਾਂ ਜ਼ਿਆਦਾ ਅੱਛੀ ਲੱਗਣ ਲੱਗਦੀਆਂ ਨੇ ਤਾਂ ਉਹਨਾਂ ਨਾਲ ਤੁਸੀਂ ਬਹੁਤ ਕੰਫਰਟ ਹੋ ਜਾਂਦੇ ਹੋ, ਬਹੁਤ ਕੰਫਰਟੇਬਲ ਲੱਗਦਾ ਹੈ, ਸਹਿਜ ਹੋ ਜਾਂਦੇ ਹੋ। ਲੇਕਿਨ ਜਿਨ੍ਹਾਂ ਚੀਜ਼ਾਂ ਦੇ ਨਾਲ ਤੁਸੀਂ ਸਹਿਜ ਨਹੀਂ ਹੁੰਦੇ ਉਹਨਾਂ ਦੇ ਤਣਾਅ ਵਿੱਚ ਤੁਹਾਡੀ 80% ਐਨਰਜੀ ਤੁਸੀਂ ਉਸੇ ਵਿੱਚ ਲਗਾ ਦਿੰਦੇ ਹੋ। ਅਤੇ ਇਸ ਲਈ ਸਟੂਡੈਂਟਸ ਨੂੰ ਮੈਂ ਇਹੀ ਕਹਾਂਗਾ ਕਿ ਤੁਹਾਨੂੰ ਆਪਣੀ ਐਨਰਜੀ ਨੂੰ ਇਕੁਅਲੀ ਡਿਸਟ੍ਰੀਬਿਊਟ ਕਰਨਾ ਚਾਹੀਦਾ ਹੈ, ਸਾਰੇ ਵਿਸ਼ਿਆਂ ਵਿੱਚ ਬਰਾਬਰ ਬਰਾਬਰ। ਤੁਹਾਡੇ ਕੋਲ ਪੜ੍ਹਾਈ ਦੇ ਲਈ 2 ਘੰਟੇ ਹਨ ਤਾਂ ਉਨ ਘੰਟਿਆਂ ਵਿੱਚ ਹਰ ਸਬਜੈਕਟਸ ਨੂੰ ਸਮਾਨ ਭਾਵ ਨਾਲ ਪੜ੍ਹੋ, ਆਪਣੇ ਵਕਤ ਨੂੰ ਇਕੁਅਲ ਡਿਸਟ੍ਰੀਬਿਊਟ ਕਰੋ। ਸਾਥੀਓ, ਤੁਸੀਂ ਵੇਖਿਆ ਹੋਏਗਾ ਟੀਚਰਸ ਮਾਂ ਪਿਓ ਸਾਨੂੰ ਸਿਖਾਉਂਦੇ ਨੇ ਕਿ ਜੋ ਸਰਲ ਹੈ ਉਹ ਪਹਿਲੇ ਕਰੋ, ਇਹ ਆਮ ਤੌਰ 'ਤੇ ਕਿਹਾ ਜਾਂਦਾ ਹੈ ਅਤੇ ਐਗਜ਼ਾਮ ਵਿੱਚ ਤਾਂ ਖਾਸ ਤੌਰ 'ਤੇ ਵਾਰੀ ਵਾਰੀ ਕਿਹਾ ਜਾਂਦਾ ਹੈ ਕਿ ਜੋ ਸਰਲ ਹੈ ਉਸਨੂੰ ਪਹਿਲੇ ਕਰੋ ਭਾਈ, ਜਦੋਂ ਟਾਈਮ ਬਚੇਗਾ ਤਾਂ ਜਿਹੜਾ ਮੁਸ਼ਕਿਲ ਹੈ ਉਸਨੂੰ ਹੱਥ ਲਗਾਉਣਾ। ਲੇਕਿਨ ਪੜ੍ਹਾਈ ਨੂੰ ਲੈ ਕੇ ਮੈਂ ਸਮਝਦਾ ਵਾਂ ਇਹ ਸਲਾਹ ਜ਼ਰੂਰੀ ਨਹੀਂ ਹੈ, ਫਾਇਦੇਮੰਦ ਵੀ ਨਹੀਂ ਹੈ। ਮੈਂ ਜ਼ਰਾ ਇਸ ਚੀਜ਼ ਨੂੰ ਅਲੱਗ ਨਜ਼ਰੀਏ ਨਾਲ ਵੇਖਦਾ ਵਾਂ। ਮੈਂ ਕਹਿੰਦਾ ਹਾਂ ਕਿ ਜਦੋਂ ਪੜ੍ਹਾਈ ਦੀ ਗੱਲ ਹੋਵੇ ਤਾਂ ਜਿਹੜਾ ਮੁਸ਼ਕਿਲ ਹੈ ਉਸਨੂੰ ਪਹਿਲੇ ਕਰੋ, ਤੁਹਾਡਾ ਮਾਇੰਡ ਫਰੈਸ਼ ਹੈ, ਤੁਸੀਂ ਖੁਦ ਫਰੈਸ਼ ਹੋ, ਉਸਨੂੰ ਅਟੈਂਡ ਕਰਨ ਦਾ ਪ੍ਰਯਾਸ ਕਰੋ। ਜਦੋਂ ਮੁਸ਼ਕਿਲ ਨੂੰ ਅਟੈਂਡ ਕਰੋਗੇ ਤਾਂ ਸਰਲ ਤਾਂ ਹੋਰ ਵੀ ਆਸਾਨ ਹੋ ਜਾਏਗਾ। ਮੈਂ ਆਪਣਾ ਤਜਰਬਾ ਦੱਸ ਦੇਵਾਂ। ਜਦੋਂ ਮੈਂ ਮੁੱਖ ਮੰਤਰੀ ਸੀ, ਜਦ ਪ੍ਰਧਾਨ ਮੰਤਰੀ ਬਣਿਆ ਤਾਂ ਮੈਨੂੰ ਵੀ ਬਹੁਤ ਕੁਛ ਪੜ੍ਹਨਾ ਪੈਂਦਾ ਹੈ, ਬਹੁਤ ਕੁਛ ਸਿੱਖਣਾ ਪੈਂਦਾ ਹੈ, ਬਹੁਤਾਂ ਤੋਂ ਸਿੱਖਣਾ ਪੈਂਦਾ, ਚੀਜ਼ਾਂ ਨੂੰ ਸਮਝਣਾ ਪੈਂਦਾ। ਤਾਂ ਮੈਂ ਕੀ ਕਰਦਾ ਸੀ, ਜਿਹੜੀਆਂ ਮੁਸ਼ਕਿਲ ਗੱਲਾਂ ਹੁੰਦੀਆਂ ਸਨ ਜਿਨ੍ਹਾਂ ਦੇ ਨਤੀਜੇ ਥੋੜ੍ਹੇ ਗੰਭੀਰ ਹੁੰਦੇ ਹਨ, ਮੈਂ ਆਪਣੀ ਸਵੇਰ ਦੀ ਸ਼ੁਰੂਆਤ ਕਰਦਾ ਹਾਂ ਅਤੇ ਮੁਸ਼ਕਿਲ ਚੀਜ਼ਾਂ ਨਾਲ ਸ਼ੁਰੂ ਕਰਨਾ ਪਸੰਦ ਕਰਦਾ ਹਾਂ।
ਮੁਸ਼ਕਿਲ ਤੋਂ ਮੁਸ਼ਕਿਲ ਚੀਜ਼ਾਂ ਮੇਰੇ ਅਫਸਰ ਮੇਰੇ ਸਾਹਮਣੇ ਲੈ ਕੇ ਆਉਂਦੇ ਨੇ, ਉਹਨਾਂ ਨੂੰ ਪਤਾ ਹੈ ਕਿ ਉਹ ਮੇਰਾ ਇੱਕ ਅਲੱਗ ਮੂਡ ਹੁੰਦਾ ਹੈ। ਮੈਂ ਚੀਜ਼ਾਂ ਨੂੰ ਬਿਲਕੁਲ ਤੇਜ਼ੀ ਨਾਲ ਸਮਝ ਲੈਂਦਾ ਹਾਂ, ਫੈਸਲੇ ਕਰਨ ਦੀ ਦਿਸ਼ਾ ਵਿੱਚ ਅੱਗੇ ਵੱਧਦਾ ਹਾਂ। ਮੈਂ ਆਪਣਾ ਇੱਕ ਨਿਯਮ ਬਣਾਇਆ, ਕੋਸ਼ਿਸ਼ ਕੀਤੀ ਹੈ, ਅਤੇ ਜਿਹੜੇ ਆਸਾਨ ਚੀਜ਼ਾਂ ਹਨ, ਦਿਨ ਭਰ ਦੀ ਥਕਾਨ ਦੇ ਬਾਅਦ ਰਾਤ ਨੂੰ ਦੇਰ ਹੋ ਜਾਂਦੀ ਹੈ ਤਾਂ ਚਲੋ ਭਾਈ, ਹੁਣ ਉਹਨਾਂ ਵਿੱਚ ਜ਼ਿਆਦਾ ਦਿਮਾਗ ਖਪਾਉਣ ਦੀ ਜ਼ਰੂਰਤ ਨਹੀਂ ਹੈ, ਉਹ ਕੋਈ ਗਲਤੀ ਹੋਣ ਦੀ ਵਜ੍ਹਾ ਨਹੀਂ ਹੈ। ਉਹਨਾਂ ਚੀਜ਼ਾਂ ਨੂੰ ਫਿਰ ਰਾਤ ਵਿੱਚ ਖਿੱਚ ਲੈਂਦਾ ਵਾਂ, ਲੇਕਿਨ ਸਵੇਰੇ ਜਦੋਂ ਉੱਠਦਾ ਹਾਂ ਤਾਂ ਫਿਰ ਮੁਸ਼ਕਿਲ ਨਾਲ ਹੀ ਮੁਕਾਬਲਾ ਕਰਨ ਵਾਸਤੇ ਨਿਕਲ ਪੈਂਦਾ ਵਾਂ। ਦੋਸਤੋ, ਇੱਕ ਹੋਰ ਗੱਲ, ਸਾਨੂੰ ਆਪਣੇ ਆਪ ਤੋਂ ਸਿੱਖਣੀ ਚਾਹੀਦੀ ਹੈ। ਤੁਸੀਂ ਵੇਖੋ, ਜਿਹੜੇ ਲੋਕ ਜ਼ਿੰਦਗੀ ਵਿੱਚ ਬਹੁਤ ਸਫਲ ਨੇ, ਉਹ ਹਰ ਵਿਸ਼ੇ ਵਿੱਚ ਪਾਰੰਗਤ ਨਹੀਂ ਹੁੰਦੇ, ਲੇਕਿਨ ਕਿਸੇ ਇੱਕ ਵਿਸ਼ੇ 'ਤੇ, ਕਿਸੇ ਇੱਕ ਸਬਜੈਕਟ 'ਤੇ ਉਹਨਾਂ ਦੀ ਪਕੜ ਜ਼ਬਰਦਸਤ ਹੁੰਦੀ ਹੈ। ਹੁਣ ਜਿਸ ਤਰ੍ਹਾਂ ਲਤਾ ਦੀਦੀ ਹਨ, ਲਤਾ ਮੰਗੇਸ਼ਕਰ ਜੀ ਦਾ ਪੂਰੀ ਦੁਨੀਆ ਵਿੱਚ ਨਾਂ ਹੈ, ਹਿੰਦੁਸਤਾਨ ਦੀ ਹਰ ਜ਼ੁਬਾਨ 'ਤੇ ਨਾਂ ਹੈ, ਲੇਕਿਨ ਕੋਈ ਜਾ ਕੇ ਉਹਨਾਂ ਨੂੰ ਕਹਿ ਦੇਵੇ ਕਿ ਅੱਜ ਸਾਡੀ ਕਲਾਸ ਵਿੱਚ ਆਓ ਅਤੇ ਜੋਗ੍ਰਾਫੀ ਪੜ੍ਹਾਓ, ਤਾਂ ਹੋ ਸਕਦਾ ਹੈ ਉਹ ਨਾ ਵੀ ਪੜ੍ਹਾ ਵੀ ਪਾਏ। ਮੈਂ ਨਹੀਂ ਜਾਣਦਾ ਹਾਂ ਕਿ ਉਹ ਪੜ੍ਹਾ ਪਾਏ, ਲੇਕਿਨ ਲਤਾ ਜੀ ਦੀ ਮਹਾਰਤ ਜੋਗ੍ਰਾਫੀ ਵਿੱਚ ਸ਼ਾਇਦ ਨਾ ਵੀ ਹੋਵੇ, ਲੇਕਿਨ ਸੰਗੀਤ ਦੀ ਦੁਨੀਆ ਵਿੱਚ ਉਹਨਾਂ ਨੇ ਜੋ ਕੁਛ ਕੀਤਾ ਹੈ, ਇੱਕ ਵਿਸ਼ੇ 'ਤੇ ਜਿਸ ਤਰ੍ਹਾਂ ਆਪਣਾ ਜੀਵਨ ਖਪਾ ਦਿੱਤਾ ਹੈ, ਅੱਜ ਉਹ ਹਰੇਕ ਲਈ ਪ੍ਰੇਰਣਾ ਦਾ ਕਾਰਨ ਬਣ ਗਈ ਹੈ। ਅਤੇ ਇਸੇ ਲਈ ਤੁਹਾਨੂੰ ਭਲੇ ਕੁਝ ਸਬਜੈਕਟਸ ਮੁਸ਼ਕਿਲ ਲੱਗਦੇ ਹੋਣ, ਇਹ ਕੋਈ ਤੁਹਾਡੀ ਜ਼ਿੰਦਗੀ ਵਿੱਚ ਕੋਈ ਕਮੀ ਨਹੀਂ ਹੈ। ਤੁਸੀਂ ਬਸ ਇਹ ਧਿਆਨ ਰੱਖੋ ਕਿ ਮੁਸ਼ਕਿਲ ਲੱਗਣ ਵਾਲੇ ਸਬਜੈਕਟ ਦੀ ਪੜ੍ਹਾਈ ਤੋਂ ਖੁਦ ਨੂੰ ਦੂਰ ਨਾ ਕਰੋ, ਉਸ ਤੋਂ ਭੱਜੋ ਨਾ। ਉਹੀ ਟੀਚਰਸ ਲਈ ਮੇਰੀ ਸਲਾਹ ਇਹ ਹੈ, ਉਹ ਵਿਦਿਆਰਥੀਆਂ ਨੂੰ ਉਹਨਾਂ ਨੂੰ ਟਾਈਮ ਮੈਨੇਜਮੈਂਟ ਦੇ ਸੰਬੰਧ ਵਿੱਚ, ਉਹਨਾਂ ਦੇ ਤੌਰ ਤਰੀਕਿਆਂ ਦੇ ਸੰਬੰਧ ਵਿੱਚ, ਸਿਲੇਬਸ ਤੋਂ ਬਾਹਰ ਜਾ ਕੇ ਵੀ ਕਦੇ ਉਹਨਾਂ ਨਾਲ ਗੱਲਾਂ ਕਰਨ, ਉਹਨਾਂ ਨਾਲ ਚਰਚਾ ਕਰਨ, ਉਹਨਾਂ ਨੂੰ ਗਾਈਡ ਕਰਨ। ਵਿਦਿਆਰਥੀਆਂ ਨੂੰ ਟੋਕਣ ਦੀ ਬਜਾਏ ਉਹਨਾਂ ਨੂੰ ਗਾਈਡ ਕਰੋ। ਟੋਕਣਾ ਰੋਕਣਾ, ਉਸ ਦਾ ਅਸਰ ਮਨ 'ਤੇ ਹੋਰ ਜ਼ਿਆਦਾ ਨੈਗੇਟਿਵ ਫੈਲਦਾ ਹੈ। ਹੱਲਾਸ਼ੇਰੀ ਕਰਨ ਤੋਂ ਉਹ ਕੰਸਨਟ੍ਰੇਟਿਡ ਤਾਕਤ ਵਿੱਚ ਕਨਵਰਟ ਹੋ ਜਾਂਦਾ ਹੈ। ਕੁਝ ਗੱਲਾਂ ਕਲਾਸ ਵਿੱਚ ਸਾਰਵਜਨਿਕ ਤੌਰ 'ਤੇ ਜ਼ਰੂਰ ਕਹੋ ਤਾਂ ਕਿ ਸਭ ਦਾ ਪ੍ਰਬੋਧਨ ਹੋਵੇ, ਲੇਕਿਨ ਬਹੁਤ ਸੀਆਂ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਦੋਂ ਕਿਸੇ ਇੱਕ ਬੱਚੇ ਨੂੰ ਬੁਲਾ ਕਰਕੇ ਚਲਦੇ ਚਲਦੇ ਥੋੜ੍ਹਾ ਸਿਰ 'ਤੇ ਹੱਥ ਰੱਖ ਕੇ ਬਹੁਤ ਹੀ ਪਿਆਰ 'ਚ ਕਹੋ ਕਿ ਦੇਖੋ ਬੇਟੇ, ਦੇਖੋ ਭਰਾਵਾ, ਤੁਸੀਂ ਇੰਨਾ ਵਧੀਆ ਕਰਦੇ ਹੋ, ਜ਼ਰਾ ਇਸਨੂੰ ਵੇਖੋ, ਇਸਨੂੰ ਜ਼ਰਾ ਥੋੜ੍ਹਾ ਜਿਹਾ ਇਵੇਂ ਕਰ ਲਓ, ਵੇਖੋ ਤੁਹਾਡੇ ਵਿੱਚ ਬਹੁਤ ਵੱਡੀ ਤਾਕਤ ਹੈ, ਤੁਸੀਂ ਵੇਖੋਗੇ ਇਹ ਬਹੁਤ ਕੰਮ ਆਏਗਾ, ਬਹੁਤ ਕੰਮ ਆਏਗਾ। ਇੱਕ ਕੰਮ ਕਰੋ, ਤੁਹਾਡੀ ਜ਼ਿੰਦਗੀ ਵਿੱਚ ਇਹੋ ਜਿਹੀਆਂ ਕਿਹੜੀਆਂ ਗੱਲਾਂ ਨੇ ਜਿਹੜੀਆਂ ਕਦੀ ਤੁਹਾਨੂੰ ਬਹੁਤ ਜ਼ਿਆਦਾ ਮੁਸ਼ਕਿਲ ਲੱਗਦੀਆਂ ਸਨ ਅਤੇ ਅੱਜ ਤੁਸੀਂ ਬੜੀ ਸਹਿਜਤਾ ਨਾਲ ਕਰ ਪਾ ਰਹੇ ਹੋ? ਇਹੋ ਜਿਹੇ ਕੁਝ ਕੰਮਾਂ ਦੀ ਲਿਸਟ ਬਣਾਓ। ਜਿਸ ਤਰ੍ਹਾਂ ਸਾਈਕਲ ਚਲਾਉਣਾ ਕਦੇ ਤੁਹਾਨੂੰ ਮੁਸ਼ਕਿਲ ਲੱਗਿਆ ਹੋਵੇਗਾ, ਲੇਕਿਨ ਹੁਣ ਉਹੀ ਕੰਮ ਬਹੁਤ ਸਰਲਤਾ ਨਾਲ ਕਰ ਲੈਂਦੇ ਹੋ। ਕਦੀ ਤੈਰਨ ਦੀ ਗੱਲ ਆਈ ਹੋਏਗੀ, ਬਹੁਤ ਡਰ ਲੱਗਿਆ ਹੋਵੇਗਾ, ਉਤਰਨ ਨਾਲ ਵੀ ਡਰ ਲੱਗਿਆ ਹੋਵੇਗਾ, ਲੇਕਿਨ ਅੱਜ ਤੁਸੀਂ ਚੰਗੀ ਤਰ੍ਹਾਂ ਤੈਰਨਾ ਸਿੱਖ ਗਏ ਹੋਣੇ, ਜਿਹੜਾ ਮੁਸ਼ਕਿਲ ਸੀ ਉਸਨੂੰ ਤੁਸੀਂ ਕਨਵਰਟ ਕਰ ਦਿੱਤਾ। ਤੁਹਾਡੀ ਜ਼ਿੰਦਗੀ ਵਿੱਚ ਇਹੋ ਜਿਹੀਆਂ ਸੈਂਕੜਾਂ ਚੀਜ਼ਾਂ ਹੋਣਗੀਆਂ, ਜੇਕਰ ਤੁਸੀਂ ਇਹ ਯਾਦ ਕਰਕੇ ਜ਼ਰਾ ਕਿਸੇ ਕਾਗਜ਼ 'ਤੇ ਲਿਖ ਲਓਗੇ ਤਾਂ ਕਦੇ ਤੁਹਾਨੂੰ ਕਿਸੇ ਨੂੰ ਵੀ, ਮੇਰੇ ਨਾਲ ਵੀ, ਮੁਸ਼ਕਿਲ ਵਾਲਾ ਸਵਾਲ ਪੁੱਛਣਾ ਹੀ ਨਹੀਂ ਪਏ, ਕਿਉਂਕਿ ਕਦੇ ਕੋਈ ਚੀਜ਼ ਤੁਹਾਨੂੰ ਮੁਸ਼ਕਿਲ ਲੱਗੇਗੀ ਹੀ ਨਹੀਂ। ਮੇਰੇ 'ਤੇ ਭਰੋਸਾ ਕਰੋ ਦੋਸਤੋ, ਇੱਕ ਵਾਰੀ ਕਰਕੇ ਵੇਖੋ। ਆਨਰੇਬਲ ਪ੍ਰਧਾਨ ਮੰਤਰੀ ਜੀ, ਵਣੱਕਮ। ਮੈਂ 12ਵੀਂ ਕਲਾਸ 'ਚ ਪੜ੍ਹਦਾ ਹਾਂ, ਸ਼੍ਰੀ ਅਬਰਾਹਮ ਕਿੰਗਡਮ ਵਿਵੇਕਾਨੰਦ ਮੈਟ੍ਰਿਕ ਕੰਨਿਆ ਕੁਮਾਰੀ 'ਚ। ਡੀਅਰ ਸਰ, ਇਸ ਆਪਦਾ ਦੇ ਟਾਈਮ 'ਚ ਜਿੱਥੇ ਸਭ ਕੁਛ ਔਨਲਾਈਨ ਹੋਇਆ ਹੈ, ਸਾਨੂੰ ਪਹਿਲਾਂ ਨਾਲੋਂ ਵੱਧ ਟਾਈਮ ਖਾਲੀ ਮਿਲ ਰਿਹਾ, ਤਾਂ ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਅਸੀਂ ਆਪਣੇ ਇਸ ਖਾਲੀ ਟਾਈਮ ਨੂੰ ਕਿੱਦਾਂ ਕੰਮ 'ਚ ਲਾਈਏ। ਮੈਂ ਆਪਣੇ ਪ੍ਰਧਾਨ ਮੰਤਰੀ ਜੀ ਦਾ ਸ਼ੁਕਰਗੁਜ਼ਾਰ ਹਾਂ, ਉਹਨਾਂ ਨੇ ਮੈਨੂੰ ਇਹ ਮੌਕਾ ਦਿੱਤਾ। ਵਣੱਕਮ। ਮੰਮੀ ਪਾਪਾ ਨੂੰ ਪਤਾ ਚੱਲੇਗਾ ਨਾ ਕਿ ਤੁਸੀਂ ਪ੍ਰੀਖਿਆ ਦੇ ਸਮੇਂ ਵਿੱਚ ਖਾਲੀ ਵਕਤ ਦੀ ਗੱਲ ਕਰ ਰਹੇ ਹੋ,
ਤਾਂ ਫਿਰ ਵੇਖੋ ਕੀ ਹੁੰਦਾ ਹੈ। ਖੈਰ ਮੈਨੂੰ ਇਹ ਸਵਾਲ ਬਹੁਤ ਚੰਗਾ ਲੱਗਾ ਕਿ ਤੁਸੀਂ ਐਗਜ਼ਾਮ ਦੇ ਵਕਤ ਵੀ ਖਾਲੀ ਵਕਤ 'ਤੇ ਧਿਆਨ ਦੇ ਰਹੇ ਹੋ, ਖਾਲੀ ਵਕਤ 'ਤੇ ਚਰਚਾ ਕਰ ਰਹੇ ਹੋ। ਵੇਖੋ ਦੋਸਤੋ, ਖਾਲੀ ਵਕਤ ਇਸਨੂੰ ਖਾਲੀ ਨਾ ਸਮਝੋ, ਇਹ ਖਜ਼ਾਨਾ ਹੈ ਖਜ਼ਾਨਾ। ਖਾਲੀ ਵਕਤ ਇੱਕ ਸੁਭਾਗਯ ਹੈ, ਖਾਲੀ ਵਕਤ ਇੱਕ ਅਵਸਰ ਹੈ ਤੁਹਾਡੀ ਦਿਨਚਰਿਆ ਵਿੱਚ। ਖਾਲੀ ਵਕਤ ਦੇ ਪਲ ਹੋਣੇ ਹੀ ਚਾਹੀਦੇ ਨੇ, ਵਰਨਾ ਤਾਂ ਜ਼ਿੰਦਗੀ ਰੋਬੋਟ ਵਰਗੀ ਹੋ ਜਾਂਦੀ ਹੈ। ਦਰਅਸਲ ਖਾਲੀ ਵਕਤ ਦੋ ਤਰ੍ਹਾਂ ਦੇ ਹੋ ਸਕਦੇ ਨੇ। ਇੱਕ ਜਿਹੜਾ ਤੁਹਾਨੂੰ ਸਵੇਰੇ ਤੋਂ ਹੀ ਪਤਾ ਹੈ ਕਿ ਅੱਜ ਤੁਸੀਂ 3 ਤੋਂ 4 ਵਜੇ ਤੱਕ ਫ੍ਰੀ ਹੋ, ਜਾਂ ਆਉਣ ਵਾਲੇ ਰਵੀਵਾਰ ਨੂੰ ਤੁਸੀਂ ਅੱਧਾ ਦਿਨ ਫ੍ਰੀ ਹੋ, ਜਾਂ 4 ਤਰੀਕ ਨੂੰ ਛੁੱਟੀ ਹੈ, ਤੁਸੀਂ ਦੁਪਹਿਰ ਤੱਕ ਤੁਹਾਡੇ ਕੋਲ ਕੋਈ ਕੰਮ ਨਹੀਂ ਹੈ, ਤੁਹਾਨੂੰ ਪਤਾ ਹੈ। ਲੇਕਿਨ ਦੂਜਾ ਉਹ ਜਿਸ ਦਾ ਪਤਾ ਤੁਹਾਨੂੰ ਲਾਸਟ ਮੂਮੈਂਟ ਵਿੱਚ ਚੱਲਦਾ ਹੈ। ਜੇਕਰ ਤੁਹਾਨੂੰ ਪਹਿਲੇ ਤੋਂ ਹੀ ਪਤਾ ਹੈ ਕਿ ਮੇਰੇ ਕੋਲ ਖਾਲੀ ਵਕਤ ਹੈ, ਤਾਂ ਤੁਸੀਂ ਆਪਣੇ ਪੇਰੈਂਟਸ ਜਾਂ ਆਪਣੇ ਭੈਣ ਭਰਾ ਨੂੰ ਕਹਿ ਸਕਦੇ ਹੋ ਕਿ ਮੈਂ ਤੁਹਾਡੀ ਹੈਲਪ ਕਰਾਂਗਾ। ਤੁਹਾਨੂੰ ਕੀ ਕੰਮ ਕਰਨਾ ਹੈ, ਤੁਸੀਂ ਕੀ ਕਰ ਰਹੇ ਹੋ, ਮੈਂ ਕੀ ਹੈਲਪ ਕਰ ਸਕਦਾ ਵਾਂ। ਦੂਜਾ ਤੁਸੀਂ ਸੋਚੋ ਉਹੋ ਜਿਹੀਆਂ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਖੁਸ਼ੀ ਦਿੰਦੀਆਂ ਨੇ। ਥੋੜ੍ਹਾ ਭਾਰੀ ਭਰਕਮ ਸ਼ਬਦ ਹੈ, ਸਵੰਤੈ ਸੁਖਾ ਹੈ, ਜਿਸ ਵਿੱਚੋਂ ਤੁਹਾਨੂੰ ਸੁੱਖ ਮਿਲਦਾ ਹੈ, ਤੁਹਾਨੂੰ ਆਨੰਦ ਮਿਲਦਾ ਹੈ, ਤੁਹਾਡੇ ਮਨ ਨੂੰ ਬਹਿਲਾਉਂਦੀ ਹੈ। ਤੁਸੀਂ ਇਹੋ ਜਿਹਾ ਵੀ ਕੁਝ ਕਰ ਸਕਦੇ ਹੋ। ਹੁਣ ਤੁਸੀਂ ਮੈਨੂੰ ਪੁੱਛਿਆ ਹੈ ਤਾਂ ਮੈਂ ਵੀ ਸੋਚਦਾ ਹਾਂ ਕਿ ਮੈਂ ਕੀ ਕਰਨਾ ਪਸੰਦ ਕਰਦਾ ਹਾਂ। ਮੈਂ ਆਪਣੀ ਦਿਨਚਰਿਆ ਵਿੱਚ ਓਬਜ਼ਰਵ ਕੀਤਾ ਹੈ ਕਿ ਜੇਕਰ ਮੈਨੂੰ ਥੋੜ੍ਹਾ ਜਿਹਾ ਵੀ ਖਾਲੀ ਵਕਤ ਮਿਲ ਜਾਏ, ਹੋਰ ਜੇਕਰ ਝੂਲਾ ਹੈ, ਤਾਂ ਮੇਰਾ ਮਨ ਕਰਦਾ ਹੈ ਕੁਝ ਪਲ ਮੈਂ ਝੂਲੇ 'ਤੇ ਜ਼ਰੂਰ ਬੈਠਾ। ਬਹੁਤ ਥਕਾਨ ਹੈ ਅਤੇ 5 ਮਿੰਟ ਦਾ ਵੀ ਵਕਤ ਮਿਲ ਗਿਆ, ਜਾਂ ਫਿਰ ਮੈਂ ਕੋਈ ਕੰਮ ਵੀ ਕਰ ਰਿਹਾ ਹਾਂ, ਤਾਂ ਆਪਣੇ ਖਾਲੀ ਵਕਤ ਵਿੱਚ ਝੂਲੇ 'ਤੇ ਬਹਿ ਕੇ ਪਤਾ ਨਹੀਂ ਕੀ ਵਜ੍ਹਾ ਹੈ, ਲੇਕਿਨ ਮੇਰਾ ਮਨ ਖੁਸ਼ ਹੋ ਜਾਂਦਾ। ਜਦੋਂ ਤੁਸੀਂ ਖਾਲੀ ਵਕਤ ਅਰਨ ਕਰਦੇ ਹੋ ਤਾਂ ਤੁਹਾਨੂੰ ਉਸ ਦੀ ਸਭ ਤੋਂ ਜ਼ਿਆਦਾ ਵੈਲਿਊ ਪਤਾ ਚੱਲਦੀ ਹੈ। ਇਸ ਲਈ ਤੁਹਾਡੀ ਲਾਈਫ ਇਹੋ ਜਿਹੀ ਹੋਣੀ ਚਾਹੀਦੀ ਹੈ ਕਿ ਜਦੋਂ ਤੁਸੀਂ ਖਾਲੀ ਵਕਤ ਅਰਨ ਕਰੋ ਤਾਂ ਉਹ ਤੁਹਾਨੂੰ ਅਸੀਮ ਆਨੰਦ ਦੇਵੇ। ਇੱਥੇ ਇਹ ਵੀ ਧਿਆਨ ਰੱਖਣ ਦੀ ਜ਼ਰੂਰਤ ਹੈ ਕਿ ਖਾਲੀ ਵਕਤ ਵਿੱਚ ਕਿਹਨਾਂ ਚੀਜ਼ਾਂ ਨਾਲ ਬਚਣਾ ਚਾਹੀਦਾ ਹੈ, ਨਹੀਂ ਤਾਂ ਉਹੀ ਚੀਜ਼ ਸਾਰਾ ਸਮਾਂ ਖਾ ਜਾਏਗੀ, ਪਤਾ ਵੀ ਨਹੀਂ ਚੱਲੇਗਾ, ਅਤੇ ਅਖੀਰ ਵਿੱਚ ਰਿਫਰੈਸ਼ ਰਿਲੈਕਸ ਹੋਣ ਦੇ ਬਜਾਏ ਤੁਸੀਂ ਤੰਗ ਹੋ ਜਾਓਗੇ, ਥਕਾਨ ਮਹਿਸੂਸ ਕਰਨ ਲੱਗੋਗੇ। ਇੱਕ ਪਾਸੇ ਮੈਨੂੰ ਲੱਗਦਾ ਹੈ ਖਾਲੀ ਵਕਤ ਵਿੱਚ ਅਸੀਂ ਆਪਣੀ ਕਿਊਰੀਸਿਟੀ ਜਿਗਿਆਸਾ ਵਧਾਉਣ ਦੇ ਪਾਸੇ, ਇਹੋ ਜਿਹੇ ਕੌਣ ਸੀਆਂ ਚੀਜ਼ਾਂ ਅਸੀਂ ਕਰ ਸਕਦੇ ਹਾਂ ਜਿਹੜੀਆਂ ਸ਼ਾਇਦ ਬਹੁਤ ਪ੍ਰੋਡਕਟਿਵ ਹੋ ਜਾਣਗੀਆਂ। ਤੁਹਾਡੇ ਮਾਂ ਜਾਂ ਪਿਓ ਜੇਕਰ ਖਾਣਾ ਬਣਾ ਰਹੇ ਨੇ, ਉਹਨਾਂ ਨੂੰ ਓਬਜ਼ਰਵ ਕਰੋ। ਨਵੀਆਂ ਨਵੀਆਂ ਚੀਜ਼ਾਂ ਵਿੱਚ ਅੰਦਰ ਜਾਣ ਦਾ, ਕੁਝ ਨਵਾਂ ਜਾਣਨ ਦਾ, ਇਸ ਦਾ ਇੰਪੈਕਟ ਸਿੱਧਾ ਸਿੱਧਾ ਵਿਖਾਈ ਨਹੀਂ ਦਿੰਦਾ ਹੈ, ਪਰ ਜ਼ਿੰਦਗੀ ਵਿੱਚ ਇਸ ਦਾ ਬਹੁਤ ਵੱਡਾ ਗਹਿਰਾ ਅਸਰ ਹੁੰਦਾ ਹੈ। ਫ੍ਰੀ ਟਾਈਮ ਦਾ ਇੱਕ ਹੋਰ ਬੈਸਟ ਯੂਜ਼ ਹੋ ਸਕਦਾ ਹੈ ਕਿ ਤੁਸੀਂ ਕੁਝ ਹੀ ਗਤੀਵਿਧੀਆਂ ਨਾਲ ਆਪਣੇ ਆਪ ਨੂੰ ਜੋੜੋ, ਜਿਸ ਵਿੱਚ ਤੁਸੀਂ ਐਕਸਪ੍ਰੈਸ ਕਰ ਪਾਓ, ਆਪਣੀ ਯੂਨਿਕਨੈਸ ਨੂੰ ਬਾਹਰ ਲੈ ਆ ਸਕੋ, ਜਿਸ ਵਿੱਚ ਤੁਸੀਂ ਆਪਣੀ ਇੰਡੀਵਿਜੁਅਲਿਟੀ ਨਾਲ ਜੁੜ ਸਕੋ। ਇਸ ਤਰ੍ਹਾਂ ਦਾ ਕਰਨ ਦੇ ਬਹੁਤ ਤਰੀਕੇ ਨੇ, ਅਤੇ ਤੁਸੀਂ ਵੀ ਇਹੋ ਜਿਹੇ ਬਹੁਤ ਸਾਰੇ ਤਰੀਕੇ ਜਾਣਦੇ ਹੋ। ਸਪੋਰਟਸ ਹੈ, ਮਿਊਜ਼ਿਕ ਹੈ, ਰਾਈਟਿੰਗ ਹੈ, ਪੇਂਟਿੰਗ ਹੈ, ਸਟੋਰੀ ਰਾਈਟਿੰਗ ਹੈ, ਤੁਸੀਂ ਬਹੁਤ ਕੁਝ ਕਰ ਸਕਦੇ ਹੋ ਆਪਣੇ ਥੋਟਸ ਨੂੰ
इमोशंस नू एक्सप्रेस करन दा एक क्रिएटिव तरीका दियो, अवसर दियो। नॉलेज दा दायरा कई बारी ओथे तक ही सीमित हुंदा है जिहड़ा तुहानू उपलब्ध है, जिहड़ा तुहाडे आले दुआले है। लेकिन क्रिएटिविटी दा दायरा नॉलेज तो भी बहुत दूर तक तुहानू लै जांदा है, बहुत विस्तार दे फलक ते लै जांदा है। क्रिएटिविटी तुहानू उस खेतर विच लै जा सकती है जिथे पहले कदे कोई भी नहीं पहुंचया होवे, जो नवा होए। साडे इत्थे कहा जांदा है, जहां ना पहुंचे रवि वहां पहुंचे कवि। एक क्रिएटिविटी दी ते गल है। नमस्कार ऑनरेबल पीएम सर, मैं आशिक काकपुरा बेंगलोर तो। मेरा सवाल आप तो यह है, बच्चों नूं चंगे गुण सिखाने का सब तो वधिया तरीका किहड़ा है? धन्यवाद। मैनू एक सवाल जिहड़ा आया है वो नमो ऐप ते आया है। उसका विजुअल मेरे कोल नहीं है, लेकिन मैनू वो सवाल बड़ा चंगा लगा, इसलिए मैनू लगता है कि मैं जरूर तुहाडे नाल शेयर करा। पटना तो सवाल है, प्रवीण कुमार ने पूछा है, सर आज माँ प्यो दे लई बच्चे वड्डे करना थोड़ा मुश्किल हो गया है। कारण है अज दा जमाना अते अज दे बच्चे। इस दे विच असी किवें यकीन करिए कि साडे बच्चियां दा व्यवहार आदतां अते चरित्र चंगा होवे। प्रवीण कुमार एक जागृत पिता दे रूप विच शायद मैनू पुछ रहे ने, बड़ा मुश्किल सवाल है मेरे लिए। मैं कहांगा कि पहले तां तुसी खुद चिंतन करो, आत्म चिंतन करें। किते ये तां नहीं है कि जिंदगी जीण दा जिहड़ा तरीका तुसी चुनिया है, तुसी चाहते हो उस तरह की जिंदगी तुहाडे बच्चे भी जीण, आते थोड़ा जिहा भी उन्हां विच बदलाव आंदा है तां तुहानू लगदा है कि पतन हो रहा है, वैल्यूज़ का घाटा हो रहा है। मैनू बराबर याद है एक बारी मैं स्टार्टअप नाल जुड़े हुए नौजवानों नाल मैं एक समारोह किया, तां बंगाल दी एक कुड़ी जिसने स्टार्टअप शुरू किया सी अपना पूरा करियर छड़ के, तो उसने अपना तजुर्बा दस्या, वो मैनू हमेशा याद रहिंदा है। उस कुड़ी ने कहा कि मैं अपनी नौकरी छड़ दित्ती, करियर छोड़ दिता अते स्टार्टअप शुरू कर दिता, अते मेरी माँ नू जदों पता चलिया तो मेरी माँ ने उस वेले कहा सर्वनाश। जाने के इन्ना माँ नू झटका लगा, लेकिन बाद विच वो बेटी स्टार्टअप विच बहुत सफल रही। तुहानू सोचना चाहिए है कि तुसी अपने भाव विश विच अपने बच्चियां नू जकड़न दा प्रयास ते नहीं कर रहे हो, अते इस करके तुहाडा परिवार, तुहाडी परंपरावां, उस विच मूलभूत मूल्यां नू किवें जोड़िए सानू आइडेंटिफाई करना चाहिदा है। जिस तरह साडे इत्थे कहा जांदा है जन सेवा ही प्रभु सेवा है, ये साडे शास्त्रां विच मूल्य दे रूप विच है। लेकिन तुहाडे घर विच पूजा पाठ ते बहुत हुंदी है, दुनिया नू विखाई दिंदा है कि तुसी बहुत धार्मिक हो, रिचुअल्स नाल भरिया जीवन है, लेकिन तुसी जन सेवा विच किते नज़र नहीं आंदे हो। हुण जदों तुहाडे बच्चे ये विरोधाभास वेखदी है तां उस दे मन विच कॉन्फ्लिक्ट शुरू हो जाता है, सवाल खड़े हो जाते हैं, अते सवाल उठना स्वाभाविक भी है। उस तरह ही साडे मूल्य हैं, जी मात्र विच परमात्मा का वास है। उस तरह साडे सारियां दा मनना है अते सानू ये सिखाया गया है, साडे जीवन मूल्य दे रूप विच प्रस्थापित हो चुकिया है, अते साडी सोच है कि जीव मात्र विच परमात्मा का वास है। लेकिन तुसी तुहाडे घर विच जिहड़े काम करन आंदे ने, झाड़ू पोछा लगाउण आंदे ने, लिफ्ट चलाउण वाला हुंदा है, तुहानू स्कूल विच छड्डण वाला ऑटो रिक्शा ड्राइवर है, कि कदे तुसी
ਉਹਨਾਂ ਨਾਲ ਉਹਨਾਂ ਦੇ ਸੁੱਖ ਦੁੱਖ ਦੀ ਚਿੰਤਾ ਅਤੇ ਚਰਚਾ ਕੀਤੀ ਹੈ? ਕਿ ਕਦੇ ਤੁਸੀਂ ਪੁੱਛਿਆ ਕਿ ਤੁਹਾਡੇ ਪਰਿਵਾਰ ਵਿੱਚ ਤਾਂ ਕਿਸੇ ਨੂੰ ਕਰੋਨਾ ਤਾਂ ਨਹੀਂ ਹੋਇਆ ਨਾ? ਤੁਹਾਡੇ ਪਰਿਵਾਰ ਦੇ ਤਾਂ ਸਾਰੇ ਸੁਖੀ ਹਨ? ਤੁਸੀਂ ਜਿਸ ਪਿੰਡ ਤੋਂ ਆਏ ਹੋ ਉਸ ਪਿੰਡ ਵਿੱਚ ਤਾਂ ਸਭ ਠੀਕ ਹੈ ਨਾ? ਕਿ ਤੁਸੀਂ ਕਦੇ ਪੁੱਛਿਆ? ਜੇਕਰ ਤੁਸੀਂ ਇਹੋ ਜਿਹਾ ਕਰਦੇ ਤਾਂ ਤੁਹਾਨੂੰ ਆਪਣੇ ਬੱਚੇ ਨੂੰ ਮੁੱਲ ਨਹੀਂ ਸਿਖਾਉਣੇ ਪੈਂਦੇ। ਮੈਂ ਤੁਹਾਡੇ 'ਤੇ ਸਵਾਲ ਨਹੀਂ ਖੜ੍ਹੇ ਕਰ ਰਿਹਾ, ਇੱਕ ਆਮ ਵਿਵਹਾਰ ਦੀ ਗੱਲ ਕਰ ਰਿਹਾ। ਕੁਝ ਲੋਕ ਵਾਕਿਆ ਇਹੋ ਜਿਹਾ ਨਹੀਂ ਕਰਦੇ। ਬੱਚੇ ਦਾ ਬਰਥਡੇ ਹੁੰਦਾ ਹੈ, ਬਹੁਤ ਸਾਰੀਆਂ ਤਿਆਰੀਆਂ ਹੁੰਦੀਆਂ ਨੇ। ਕਿੰਨੇ ਲੋਕ ਆਪਣੇ ਘਰ ਵਿੱਚ ਕੰਮ ਕਰਨ ਵਾਲਿਆਂ ਨਾਲ ਕਹਿੰਦੇ ਨੇ ਕਿ ਜਿਹੜਾ ਵੀ ਕੰਮ ਕਰਨਾ ਹੈ 5 ਵਜੇ ਤੱਕ ਪੂਰਾ ਕਰ ਦਿਓ, 6 ਵਜੇ ਜਦੋਂ ਮਹਿਮਾਨ ਆਉਣਾ ਸ਼ੁਰੂ ਹੋ ਜਾਣਗੇ ਤਦੋਂ ਤੁਸੀਂ ਵੀ ਸਾਡੇ ਪਰਿਵਾਰ ਦੇ ਮਹਿਮਾਨ ਦੇ ਰੂਪ ਵਿੱਚ ਕੱਪੜੇ ਪਹਿਨ ਕਰਕੇ, ਕੱਪੜੇ ਅੱਛੇ ਪਹਿਨ ਕਰਕੇ ਪਰਿਵਾਰ ਦੇ ਸਾਰੇ ਲੋਕਾਂ ਨੂੰ ਲੈ ਕੇ ਆ ਜਾਣਾ। ਤੁਸੀਂ ਵੇਖੋ, ਤੁਸੀਂ ਉਹਨਾਂ ਨੂੰ ਕੀ ਕਹਿੰਦੇ? ਅੱਜ ਘਰ ਵਿੱਚ ਬਹੁਤ ਸਾਰੇ ਮਹਿਮਾਨ ਆਉਣ ਵਾਲੇ ਨੇ, ਦੇਰ ਤੱਕ ਰੁਕਣਾ ਪਏਗਾ। ਤੁਸੀਂ ਇਹੋ ਜਿਹਾ ਕਹਿਣ ਦੀ ਬਜਾਏ ਕੀ ਕਹਿੰਦੇ ਹੋ? ਵੇਖੋ, ਕੱਲ੍ਹ ਬਹੁਤ ਮਹਿਮਾਨ ਆਉਣ ਵਾਲੇ ਨੇ, ਬਹੁਤ ਕੰਮ ਹੈ, ਤੁਸੀਂ ਘਰ ਬਿਤਾ ਕੇ ਆ ਜਾਣਾ, ਦੇਰ ਨਾਲ ਆਊਂਗਾ, ਦੇਰ ਨਾਲ ਆਊਂਗੀ। ਜਾਣੇ ਤੁਹਾਡਾ ਬੱਚਾ ਇਹ ਵੇਖ ਰਿਹਾ ਕਿ ਇੰਨਾ ਵੱਡਾ ਤਿਉਹਾਰ ਹੈ ਘਰ ਵਿੱਚ, ਲੇਕਿਨ ਜੋ ਮੇਰੇ ਲਈ ਮਿਹਨਤ ਕਰਦੇ ਨੇ ਦਿਨ ਰਾਤ, ਉਹ ਤਾਂ ਇਸ ਵਿੱਚ ਹਿੱਸੇਦਾਰ ਹੀ ਨਹੀਂ ਹੈ। ਅਤੇ ਤਦੋਂ ਹੀ ਉਸ ਬੱਚੇ ਦੇ ਮਨ ਵਿੱਚ ਟਕਰਾਵ ਸ਼ੁਰੂ ਹੁੰਦਾ ਹੈ। ਮੈਂ ਤੁਹਾਨੂੰ ਇੱਕ ਹੋਰ ਉਦਾਹਰਣ ਦਿੰਦਾ ਵਾਂ। ਅਸੀਂ ਕਹਿੰਦੇ ਹਾਂ ਮੁੰਡਾ ਕੁੜੀ ਇੱਕ ਸਮਾਨ, ਇਹ ਮੁੱਲ ਹਨ ਸਾਡੇ। ਸਾਡੇ ਇੱਥੇ ਦੇਵ ਰੂਪ ਦੀ ਜਿਹੜੀ ਕਲਪਨਾ ਕੀਤੀ ਗਈ ਹੈ ਉਸ ਵਿੱਚ ਤੀਵੀਂ ਭਗਵਾਨ ਦਾ ਉਤਨਾ ਹੀ ਮਹੱਤਵ ਹੈ, ਲੇਕਿਨ ਸਾਡੇ ਘਰ ਦੇ ਵਾਤਾਵਰਣ ਵਿੱਚ ਮੁੰਡੇ ਅਤੇ ਕੁੜੀ ਦੇ ਵਿਚਕਾਰ ਜਾਣੇ ਅਣਜਾਣੇ ਵਿੱਚ ਜੋ ਟ੍ਰੀਟਮੈਂਟ ਕੀਤਾ ਜਾਂਦਾ ਹੈ ਉਸ ਵਿੱਚ ਅਸਮਾਨਤਾ ਹੁੰਦੀ ਹੈ। ਉਸ ਦੇ ਬਾਅਦ ਜਦ ਉਹੀ ਮੁੰਡਾ ਸਮਾਜ ਜੀਵਨ ਵਿੱਚ ਜਾਂਦਾ ਹੈ ਤਾਂ ਉਸ ਦੇ ਵੱਲੋਂ ਨਾਰੀ ਸਮਾਨਤਾ ਦੇ ਵਿੱਚ ਕੁਝ ਨਾ ਕੁਝ ਕਮੀ ਦੀ ਸੰਭਾਵਨਾ ਬਣ ਜਾਂਦੀ ਹੈ। ਇਹ ਠੀਕ ਹੈ ਕਿ ਪਰਿਵਾਰ ਦੇ ਸੰਸਕਾਰ ਚੰਗੇ ਹੁੰਦੇ ਨੇ ਤਾਂ ਬੁਰਾਈਆਂ ਹਾਵੀ ਨਹੀਂ ਹੁੰਦੀਆਂ ਨੇ, ਲੇਕਿਨ 19-20 ਦਾ ਹੀ ਫਰਕ ਹੁੰਦਾ ਹੈ। ਮੁੰਡਾ ਮੁੰਡੇ ਦੇ ਵਿਵਹਾਰ ਵਿੱਚ ਕੁਝ ਨਾ ਕੁਝ ਕਮੀ ਰਹਿ ਜਾਂਦੀ ਹੈ। ਇਸ ਲਈ ਅਸੀਂ ਜੋ ਆਪਣਾ ਭਾਵ ਵਿਸ਼ਵ ਬਣਾਇਆ ਹੋਇਆ ਹੈ ਉਹ ਜਦੋਂ ਵਿਵਹਾਰ ਦੀ ਕਸੌਟੀ 'ਤੇ ਖਰਾ ਨਹੀਂ ਉਤਰਦਾ ਹੈ ਤਾਂ ਬੱਚਿਆਂ ਦੇ ਮਨ ਵਿੱਚ ਅੰਤਰ ਦੁਆੰਦ ਸ਼ੁਰੂ ਹੋ ਜਾਂਦਾ ਹੈ। ਇਸ ਲਈ ਮੁੱਲਿਆਂ ਨੂੰ ਕਦੇ ਵੀ ਥੋਪਣ ਦਾ ਪ੍ਰਯਾਸ ਨਾ ਕਰੋ, ਮੁੱਲਿਆਂ ਨੂੰ ਜੀ ਕਰਕੇ ਪ੍ਰੇਰਿਤ ਕਰਨ ਦਾ ਪ੍ਰਯਾਸ ਕਰੋ। ਆਖਿਰਕਾਰ ਬੱਚੇ ਬੜੇ ਸਮਾਰਟ ਹੁੰਦੇ ਨੇ, ਜੋ ਤੁਸੀਂ ਕਹੋਗੇ ਉਸਨੂੰ ਉਹ ਕਰਨਗੇ ਜਾਂ ਨਹੀਂ ਕਰਨਗੇ ਇਹ ਕਹਿਣਾ ਮੁਸ਼ਕਿਲ ਹੈ, ਲੇਕਿਨ ਇਸ ਗੱਲ ਦੀ ਪੂਰੀ ਸੰਭਾਵਨਾ ਹੁੰਦੀ ਹੈ ਕਿ ਜਿਹੜਾ ਤੁਸੀਂ ਕਰ ਰਹੇ ਹੋ ਉਹ ਉਸਨੂੰ ਬਹੁਤ ਬਰੀਕੀ ਨਾਲ ਵੇਖਦਾ ਹੈ ਅਤੇ ਦੌਰਾਨ ਦੇ ਲਈ ਲਾਲਾਇਤ ਹੋ ਜਾਂਦਾ ਹੈ। ਅਤੇ ਜਦੋਂ ਤੁਸੀਂ ਇਹਨਾਂ ਮੁੱਲਿਆਂ ਦੇ ਨਾਲ ਸਾਡੇ ਇਤਿਹਾਸ, ਸਾਡੇ ਪੁਰਾਣ, ਸਾਡੇ ਪੁਰਖਾਂ ਦੀਆਂ ਛੋਟੀਆਂ ਛੋਟੀਆਂ ਗੱਲਾਂ ਨੂੰ ਸਹਿਜਤਾ ਨਾਲ ਜੋੜੋਗੇ ਤਾਂ ਬੱਚੇ ਵੀ ਪ੍ਰੇਰਿਤ ਹੋਣਗੇ, ਆਚਾਰ ਵਿਵਹਾਰ ਵਿੱਚ ਉਤਰਨਾ ਆਸਾਨ ਹੋ ਜਾਏਗਾ। ਨਮਸਕਾਰ ਸਰ, ਮੈਂ ਪ੍ਰਤਿਭਾ ਗੁਪਤਾ ਕੁੰਦਨ ਵਿਦਿਆ ਮੰਦਿਰ ਲੁਧਿਆਣਾ ਤੋਂ। ਸਰ, ਮੇਰਾ ਤੁਹਾਡੇ ਤੋਂ ਸਵਾਲ ਇਹ ਹੈ ਕਿ ਸਾਨੂੰ ਹਮੇਸ਼ਾ ਕੰਮ ਕਰਵਾਉਣ ਲਈ ਬੱਚਿਆਂ ਦੇ ਮਗਰ ਦੌੜਨਾ ਪੈਂਦਾ ਹੈ, ਅਸੀਂ ਇਹਨਾਂ ਨੂੰ ਸਵੈ ਪ੍ਰੇਰਿਤ ਸੈਲਫ ਮੋਟੀਵੇਟਿਡ ਕਿਵੇਂ ਬਣਾ ਸਕਦੇ ਹਾਂ ਤਾਂ ਜੋ ਆਪਣੀਆਂ ਚੀਜ਼ਾਂ ਖੁਦ ਕਰਨ? ਧੰਨਵਾਦ। ਤੁਸੀਂ ਬੁਰਾ ਨਾ ਮੰਨੋ ਤਾਂ ਇਸ ਵਿਸ਼ੇ ਵਿੱਚ ਤੁਹਾਡੇ ਨਾਲੋਂ ਵੱਖਰੀ ਰਾਏ ਰੱਖਦਾ ਵਾਂ। ਮੈਨੂੰ ਲੱਗਦਾ ਹੈ ਕਿ ਬੱਚਿਆਂ ਦੇ ਪਿੱਛੇ ਇਸ ਲਈ ਭੱਜਣਾ ਪੈਂਦਾ ਹੈ ਕਿਉਂਕਿ ਉਹਨਾਂ ਦੀ ਰਫ਼ਤਾਰ ਸਾਡੇ ਤੋਂ ਜ਼ਿਆਦਾ ਹੈ। ਇਹ ਗੱਲ ਠੀਕ ਹੈ ਕਿ ਬੱਚਿਆਂ ਨੂੰ ਸਿਖਾਉਣ ਦੀ, ਦੱਸਣ ਦੀ, ਸੰਸਕਾਰ ਦੇਣ ਦੀ ਜ਼ਿੰਮੇਵਾਰੀ ਪਰਿਵਾਰ ਵਿੱਚ ਸਭ ਦੀ ਹੈ, ਲੇਕਿਨ ਕਈ ਵਾਰੀ ਵੱਡੇ ਹੋਣ ਦੇ ਬਾਵਜੂਦ ਸਾਨੂੰ ਵੀ ਤਾਂ ਜ਼ਰਾ ਮੁਲਾਂਕਣ ਕਰਨਾ ਚਾਹੀਦਾ ਹੈ। ਅਸੀਂ ਇੱਕ ਸਾਂਚਾ ਤਿਆਰ ਕਰ ਲੈਂਦੇ ਹਾਂ ਅਤੇ ਬੱਚੇ ਨੂੰ
उस विच टालन दी कोशिश करदे रहिंदे हां। आते समस्या इत्थों ही शुरू हुंदी है। असी इस नूं सोशल स्टेटस दा सिंबल बना दिंदे हां। अक्सर मां प्यो अपने मन विच कुछ लक्ष्य तैयार कर लेंदे हन, कुछ पैरामीटर्स बना लेंदे हन, अते कुछ सपने भी पाल लेंदे हन। फिर अपने उना सुपनिया अते लक्ष्यां नूं पूरा करन दा बोझ बच्चियां उते पा देंदे हन। असी अपने लक्ष्य लई बच्चियां नूं जाने अनजाने विच, माफ करना मैनू मेरा शब्द कितने कठोर लगेगा, जाने अनजाने विच असी बच्चियां नूं इंस्ट्रूमेंट मनन लगते हाँ। अते जदों बच्चियां नूं उस दिशा विच खिच्चन विच असफल हो जाते हैं तां ये कठिन लगते हैं। बच्चियां विच मोटिवेशन अते इंस्पायरेशन की कमी है। किसी नूं भी मोटिवेट करन दा पहला पार्ट है ट्रेनिंग, प्रॉपर ट्रेनिंग। एक बारी बच्चे दा मन ट्रेन हो जाएगा तद उस दे बाद मोटिवेशन दा समा शुरू होएगा। ट्रेनिंग दे कई माध्यम कई तरीके हो सकते हैं। चंगी किताब, चंगी मूवीज, चंगी कहानियां, चंगियां कवितावां, चंगे मुहावरे जा चंगे अनुभव, ये सब एक तरह नाल ट्रेनिंग दे ही टूल्स हन। जिवें कि तुसी चाहते हो तुहाडा बच्चा सवेरे उठते ही पढ़े, तुसी उसनू कहंदे हो, बोलते भी हो, डांटते भी हो, लेकिन तुहानू सफलता नहीं मिलती। लेकिन की तुहाडे घर विच कदी अजिही किताबां दी चर्चा हुंदी है जिस विच इनडायरैक्टली सवेरे उठण दे फायदियां दी चर्चा होवे? साडे इत्थे आध्यात्मिक जीवन दे लोक ब्रह्म मुहूर्त वल्लों ही उहनां दा दिन आरंभ हो जांदा है अते उसी दे नॉर्म्स दा पालन करदे हन। तां दूजे पासे अजकल 5 AM क्लब दी वी चर्चा हुंदी है। की तुसी अजिही किसी किताब दी घर विच चर्चा कीती है जां कोई अजिही मूवी जां डॉक्यूमेंट्री वेखी है जिस विच इस बारे विच विज्ञानी तरीके वल्लों, तर्कबद्ध तरीके वल्लों, इमोशंस दे नाल गल्लां दसी गईयां हों? ए एक वारी करके वेखो। सवेरे उठण लई बच्चे दी ट्रेनिंग अपने आप ही हो जाएगी। एक बार मन ट्रेन हो गया, मन विच बच्चा समझ गया कि सवेरे उठण दा की फायदा है, तां फिर वो अपने आप मोटिवेट होण लगेगा। यही तां इनवायरमेंट क्रिएशन हुंदा है जिस दी घर विच सब तो ज़्यादा जरूरत है। तुसी बच्चे दे बचपन दा वो समा याद करो जदों तुसी उसनू गोद विच लैंदे सन। मन लो तुहाडी जेब विच पेन है जां तुसी चश्मा पाया है, बच्चा उसनू खिचदा है, चश्मा उतारदा है, तां तुसी की करदे हो? तुसी बच्चे नू जेकर चश्मा वापस लैण दी कोशिश करदे हो तां ओह रोंदा है, पेन वापस लैण दी कोशिश करदे हो तां ओह रोंदा है। तां समझदार माँ प्यो की करदे हन? उस दे सामने एक वड्डा बॉल खड़ा कर देंदे ने, लै के खड़े हो जांदे हन। बच्चा की करदा है? चश्मा छड़ देंदा है, पेन छड़ देंदा है, वड्डा बॉल खेडण लई लै लैंदा है, ना रोंदा है, अते आसानी नाल तुसी सोल्यूशन कढ लैंदे हो। तुसी उस दा माइंड डाइवर्ट करके उसनू ज़्यादा पसंद दी दूजियां पॉजिटिव चीज़ां दे के उसनू मोटिवेट कर दे हो। ये जो काम तुसी पहला कीता है जदों बच्चा बिल्कुल छोटा सी, उही काम तुसी हुण भी कर सकते हो। तुसी सुनिया होएगा एक दीप तो जले दूजा। तुहाडा बच्चा उत्तों प्रकाशित नहीं होना चाहिदा है, तुहाडा बच्चा आप प्रकाशित होना चाहिदा है। बच्चियां दे अंदर जो प्रकाश
ਤੁਸੀਂ ਵੇਖਣਾ ਚਾਹੁੰਦੇ ਹੋ ਉਹ ਪ੍ਰਕਾਸ਼ ਉਹਨਾਂ ਦੇ ਅੰਦਰ ਵੱਲੋਂ ਪ੍ਰਕਾਸ਼ਮਾਨ ਹੋਣਾ ਚਾਹੀਦਾ ਅਤੇ ਉਹ ਤੁਹਾਡੇ ਜਾਗਰਤ ਸਰਗਰਮ ਕੋਸ਼ਿਸ਼ਾਂ ਵੱਲੋਂ ਸੰਭਵ ਹੈ ਤੁਸੀਂ ਆਪਣੇ ਐਕਸ਼ਨ ਵਿੱਚ ਜੋ ਬਦਲਾਵ ਦਿਖਾਓਗੇ ਉਹ ਬੱਚੇ ਬਹੁਤ ਬਾਰੀਕੀ ਵੱਲੋਂ ਓਬਜ਼ਰਵ ਕਰਨਗੇ ਇੱਥੇ ਇੱਕ ਹੋਰ ਗੱਲ ਦੇ ਵੱਲ ਮੈਂ ਤੁਹਾਡਾ ਧਿਆਨ ਦਿਲਾਵਾਂਗਾ ਬੱਚਿਆਂ ਨੂੰ ਕਦੇ ਵੀ ਡਰ ਪੈਦਾ ਕਰਕੇ ਇਹ ਹੋਏਗਾ ਤਾਂ ਇਹ ਹੋਏਗਾ ਅਜਿਹਾ ਹੋਏਗਾ ਤਾਂ ਅਜਿਹਾ ਹੋਏਗਾ ਕਿਰਪਾ ਕਰਕੇ ਅਜਿਹੀ ਕੋਸ਼ਿਸ਼ ਨਾ ਕਰੋ ਇੱਕ ਤਰ੍ਹਾਂ ਨਾਲ ਉਹ ਤਰੀਕਾ ਲੱਗਦਾ ਤਾਂ ਬਹੁਤ ਆਸਾਨ ਹੈ ਲੇਕਿਨ ਇਸ ਤੋਂ ਇੱਕ ਤਰ੍ਹਾਂ ਵੱਲੋਂ ਨੈਗੇਟਿਵ ਮੋਟੀਵੇਸ਼ਨ ਦੀ ਸੰਭਾਵਨਾਵਾਂ ਵੱਧ ਜਾਂਦੀਆਂ ਹਨ ਜਿਵੇਂ ਹੀ ਤੁਸੀਂ ਜੋ ਹਵਾ ਖੜਾ ਕੀਤਾ ਹੈ ਉਹ ਖਤਮ ਹੋ ਜਾਂਦਾ ਹੈ ਬੱਚੇ ਦਾ ਮੋਟੀਵੇਸ਼ਨ ਵੀ ਖਤਮ ਹੋ ਜਾਂਦਾ ਹੈ ਅਤੇ ਇਸ ਲਈ ਪੋਜ਼ਿਟਿਵ ਮੋਟੀਵੇਸ਼ਨ ਨਾਲ ਨਾਲ ਵਾਰ ਵਾਰ ਪੋਜ਼ਿਟਿਵ ਰੀਇਨਫੋਰਸਮੈਂਟ ਉੱਤੇ ਜ਼ੋਰ ਦਿੰਦੇ ਰਹਿਣਾ ਚਾਹੀਦਾ ਹੈ ਮੋਟੀਵੇਸ਼ਨ ਦਾ ਜੋ ਮੰਤਰ ਬੱਚਿਆਂ ਲਈ ਹੈ ਇੱਕ ਤਰ੍ਹਾਂ ਨਾਲ ਉਹ ਅਸੀਂ ਸਭ ਦੇ ਲਈ ਵੀ ਹੈ ਇਹ ਕੇਵਲ ਮਨੁੱਖਾਂ ਲਈ ਹੈ ਨਮਸਤੇ ਪ੍ਰਧਾਨ ਮੰਤਰੀ ਜੀ ਨਮਸਤੇ ਮੇਰਾ ਨਾਂ ਤਨੇ ਹੈ ਅਤੇ ਮੈਂ ਵਿਦਿਆਰਥੀ ਹਾਂ ਸਾਮੀਆ ਇੰਡੀਅਨ ਮਾਡਲ ਸਕੂਲ ਕੁਵੈਤ ਦਾ ਅਤੇ ਸਰ ਮੇਰਾ ਸਵਾਲ ਇਹ ਹੈ ਕਿ ਅਸੀਂ ਆਪਣੇ ਆਪ ਨੂੰ ਜ਼ਿੰਦਗੀ ਦੀ ਇਸ ਲੜਾਈ ਲਈ ਕਿੱਦਾਂ ਤਿਆਰ ਕਰੀਏ ਧੰਨਵਾਦ ਸਰ ਨਮੋ ਐਪ ਉੱਤੇ ਮਸੂਰੀ ਉੱਤਰਾਖੰਡ ਸ਼੍ਰੀਮਾਨ ਅਸ਼ਰਫ ਖਾਨ ਨੇ ਲਿਖਿਆ ਹੈ ਸਰ ਅਸੀਂ ਜਦੋਂ ਆਪਣੇ ਵੱਡੇ ਕਜ਼ਨਸ ਜਾਂ ਦੋਸਤਾਂ ਨਾਲ ਗੱਲ ਕਰਦੇ ਹਾਂ ਤਾਂ ਉਹ ਕਹਿੰਦੇ ਹਨ ਹੁਣੇ ਸਕੂਲ ਵਿੱਚ ਤਾਂ ਤੁਸੀਂ ਜੀਵਨ ਵੇਖਿਆ ਕਿੱਥੇ ਹੈ ਜੀਵਨ ਦੀ ਅਸਲੀ ਕਸੌਟੀ ਤਾਂ ਸਕੂਲੋਂ ਬਾਹਰ ਨਿਕਲ ਕੇ ਹੋਵੇਗੀ ਮੇਰਾ ਸਵਾਲ ਇਹ ਹੈ ਕਿ ਅੱਜ ਅਸੀਂ ਆਪਣੇ ਆਪ ਨੂੰ ਕੱਲ੍ਹ ਦੀਆਂ ਚੁਣੌਤੀਆਂ ਲਈ ਕਿਵੇਂ ਤਿਆਰ ਕਰੀਏ ਤਨੇ ਜੀ ਤੁਸੀਂ ਤਾਂ ਕੁਵੈਤ ਤੋਂ ਮੇਰੇ ਨਾਲ ਗੱਲ ਕਰ ਰਹੇ ਹੋ ਲੇਕਿਨ ਤਨੇ ਕਦੇ ਕਿਸੇ ਨੇ ਇਸ ਗੱਲ ਨੂੰ ਮਾਰ ਕੀਤਾ ਹੈ ਕਿ ਤੁਹਾਡੀ ਜੋ ਆਵਾਜ਼ ਹੈ ਉਹ ਗੋਡ ਗਿਫਟਿਡ ਹੈ ਕਿ ਕਦੇ ਤੁਹਾਡੇ ਮਾਂ ਪਿਓ ਨੇ ਕਦੇ ਤੁਹਾਡੇ ਦੋਸਤਾਂ ਨੇ ਕਦੇ ਤੁਹਾਡੇ ਟੀਚਰਸ ਨੇ ਕਿਹਾ ਹੈ ਕਿ ਤੁਹਾਡਾ ਧਿਆਨ ਗਿਆ ਹੈ ਅੱਜ ਤੁਹਾਡਾ ਸਵਾਲ ਸੁਣਨ ਦੇ ਬਾਅਦ ਖੈਰ ਰਿਕਾਰਡਿਡ ਹੈ ਲੇਕਿਨ ਮੈਂ ਪੱਕਾ ਮੰਨਦਾ ਹਾਂ ਕਿ ਤੁਹਾਨੂੰ ਇੱਕ ਬਹੁਤ ਹੀ ਵਿਸ਼ਿਸ਼ਟ ਪ੍ਰਕਾਰ ਦੀ ਆਵਾਜ਼ ਪਰਮਾਤਮਾ ਨੇ ਦਿੱਤੀ ਹੈ ਕਦੇ ਉਸ ਦੇ ਉੱਤੇ ਧਿਆਨ ਦਿਓ ਇਹ ਤੁਹਾਡੀ ਬਹੁਤ ਵੱਡੀ ਵਿਰਾਸਤ ਬਣ ਸਕਦੀ ਹੈ ਖੈਰ ਮੈਂ ਤਨੇ ਦੀਆਂ ਗੱਲਾਂ ਦੇ ਵੱਲ ਚਲਾ ਗਿਆ ਲੇਕਿਨ ਜੋ ਸਵਾਲ ਤੁਸੀਂ ਪੁੱਛੇ ਹਨ ਪਹਿਲੀ ਗੱਲ ਤਾਂ ਇਹ ਕਿ ਜੋ ਲੋਕ ਤੁਹਾਨੂੰ ਇਹ ਕਹਿੰਦੇ ਹਨ ਉਹਨਾਂ ਦੇ ਕਹਿਣ ਦਾ ਤਰੀਕਾ ਭਲੇ ਅਜਿਹਾ ਹੁੰਦਾ ਹੈ ਕਿ ਉਹ ਤੁਹਾਨੂੰ ਸਲਾਹ ਦੇ ਰਹੇ ਹਨ ਲੇਕਿਨ ਮਨ ਦੇ ਅੰਦਰ ਦੀ ਸੱਚਾਈ ਨੂੰ ਵੇਖੋ ਤਾਂ ਉਹ ਆਪਣੇ ਆਪ ਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ ਹੈ ਜਾਂ ਫਿਰ ਉਹ ਆਪਣੀ ਅਸਫਲਤਾਵਾਂ ਨੂੰ ਇਸ ਲਈ ਵੱਡਾ ਬਣਾ ਕੇ ਵਿਖਾਉਂਦਾ ਹੈ ਤਾਂ ਕਿ ਉਸ ਨੂੰ ਇੱਕ ਐਸਕੇਪ ਰੂਟ ਮਿਲ ਸਕੇ ਅਤੇ ਇਸ ਲਈ ਉਹ ਵਿਖਾਉਂਦਾ ਹੈ ਕਿ ਉਸ ਦੇ ਸਾਹਮਣੇ ਬਹੁਤ ਵੱਡੀ ਵੱਡੀ ਚੁਣੌਤੀਆਂ ਹਨ ਇਸ ਵਿਸ਼ੇ ਵਿੱਚ ਮੇਰਾ ਸਿੱਧਾ ਸਿੱਧਾ ਮੰਤਰ ਹੈ ਇੱਕ ਕੰਨ ਵੱਲੋਂ ਸੁਣੋ ਅਤੇ ਦੂਜੇ ਕੰਨ ਵੱਲੋਂ ਕੱਢ ਦਿਓ ਹਾਂ ਇਹ ਸਵਾਲ ਬਹੁਤ ਸੁਭਾਵਿਕ ਹੈ ਕਿ 10ਵੀਂ ਜਾਂ 12ਵੀਂ ਦੇ ਬਾਅਦ ਕੀ ਇਹ ਹਰ ਬੱਚੇ ਦੇ ਮਨ ਵਿੱਚ ਹੁੰਦਾ ਹੈ ਅਤੇ ਨਾ ਹੀ ਮੈਂ ਇਸ ਤੋਂ ਮਨਾਹੀ ਕਰ ਸਕਦਾ ਵਾਂ
ਅਤੇ ਨਾ ਕੋਈ ਹੋਰ ਇਸ ਤੋਂ ਮਨਾਈ ਕਰ ਸਕਦਾ ਹੈ। ਬਹੁਤਾਂ ਦੇ ਲਈ ਇਹ ਸਵਾਲ ਚਿੰਤਾ ਅਤੇ ਨਿਰਾਸ਼ਾ ਫੈਲਾਉਣ ਵਾਲਾ ਹੋ ਸਕਦਾ ਹੈ। ਬਦਕਿਸਮਤੀ ਵੱਲੋਂ ਅੱਜ ਦੇ ਚਕਾਚੌਂਦ ਭਰੇ ਯੁੱਗ ਵਿੱਚ ਸੈਲੀਬ੍ਰਿਟੀ ਦੇ ਕਲਚਰ ਦੇ ਕਾਰਨ ਅਤੇ ਉਸਦਾ ਪ੍ਰਭਾਵ ਹੋਣ ਦੇ ਕਾਰਨ ਸਟੂਡੈਂਟ ਲਾਈਫ ਵਿੱਚ ਇੱਕ ਤਾਰਾ ਬਣ ਗਈ ਹੈ ਕਿ ਜੋ ਟੀਵੀ ਉੱਤੇ ਆਉਂਦਾ ਹੈ, ਜਿਸ ਦੀ ਅਖਬਾਰਾਂ ਵਿੱਚ ਚਰਚਾ ਹੁੰਦੀ ਹੈ, ਉਹੋ ਜਿਹਾ ਕੁਝ ਬਣਨਾ ਹੈ, ਉਹੋ ਜਿਹਾ ਕੁਝ ਕਰਨਾ ਹੈ। ਇਹ ਬੁਰੀ ਗੱਲ ਨਹੀਂ ਹੈ, ਲੇਕਿਨ ਜ਼ਿੰਦਗੀ ਦੀ ਸੱਚਾਈ ਵੱਲੋਂ ਇਹ ਬਹੁਤ ਦੂਰ ਹੈ। ਇਹ ਜੋ ਪ੍ਰਚਾਰ ਮਾਧਿਅਮਾਂ ਵਿੱਚ 1,000-2,000 ਲੋਕ ਸਾਡੇ ਸਾਹਮਣੇ ਆਉਂਦੇ ਹਨ, ਦੁਨੀਆ ਇੰਨੀ ਛੋਟੀ ਨਹੀਂ ਹੈ। ਇੰਨੀ ਵੱਡੀ ਸੰਸਾਰ ਵਿਵਸਥਾ, ਇੰਨਾ ਲੰਮਾ ਮਨੁੱਖ ਇਤਿਹਾਸ, ਇੰਨੀ ਤੇਜ਼ੀ ਵੱਲੋਂ ਹੋ ਰਹੀ ਤਬਦੀਲੀ ਬਹੁਤ ਸਾਰੇ ਮੌਕੇ ਲੈ ਕੇ ਆਉਂਦੇ ਹਨ। ਜੀਵਨ ਦੀ ਸੱਚਾਈ ਇਹ ਹੈ ਕਿ ਜਿੰਨੇ ਲੋਕ ਹਨ ਓਨੀ ਹੀ ਵਿਭਿੰਨਤਾਵਾਂ ਹਨ, ਜਿੰਨੇ ਲੋਕ ਹਨ ਓਨੇ ਮੌਕੇ ਵੀ ਹਨ। ਸਾਨੂੰ ਆਪਣੀ ਜਿਗਿਆਸਾ ਦਾ ਦਾਇਰਾ ਬਹੁਤ ਵੱਡਾ ਕਰਨ ਦੀ ਲੋੜ ਹੈ, ਉਸਨੂੰ ਵਿਸਥਾਰ ਦੇਣ ਦੀ ਲੋੜ ਹੈ। ਅਤੇ ਇਸ ਲਈ ਜ਼ਰੂਰੀ ਹੈ ਕਿ 10ਵੀਂ ਕਲਾਸ ਵਿੱਚ, 12ਵੀਂ ਕਲਾਸ ਵਿੱਚ ਵੀ ਤੁਸੀਂ ਆਪਣੇ ਆਸ ਪਾਸ ਦੀ ਜ਼ਿੰਦਗੀ ਨੂੰ ਓਬਜ਼ਰਵ ਕਰਨਾ ਸਿੱਖੋ। ਤੁਹਾਡੇ ਆਲੇ ਦੁਆਲੇ ਇੰਨੇ ਸਾਰੇ ਪ੍ਰੋਫੈਸ਼ਨ ਹਨ, ਨੇਚਰ ਆਫ ਜੌਬਸ ਹਨ, ਅਤੇ ਬਦਲਦੇ ਹੋਏ ਨੇਚਰ ਆਫ ਜੌਬਸ ਹਨ। ਆਪਣੇ ਆਪ ਨੂੰ ਟ੍ਰੇਨ ਕਰੋ, ਆਪਣੀ ਸਕਿੱਲ ਵਧਾਓ ਅਤੇ ਉਸਦਾ ਮੁਨਾਫਾ ਉਠਾਓ। ਕਰੀਅਰ ਦੇ ਚੋਣ ਵਿੱਚ ਇੱਕ ਪੱਖ ਇਹ ਵੀ ਹੈ, ਬਹੁਤ ਸਾਰੇ ਲੋਕ ਜ਼ਿੰਦਗੀ ਵਿੱਚ ਈਜ਼ੀ ਰੂਟ ਦੀ ਤਲਾਸ਼ ਵਿੱਚ ਰਹਿੰਦੇ ਹਨ। ਬਹੁਤ ਜਲਦੀ ਵਾਹਵਾਹੀ ਮਿਲ ਜਾਵੇ, ਆਰਥਿਕ ਰੂਪ ਵੱਲੋਂ ਬਹੁਤ ਸਟੇਟਸ ਬਣ ਜਾਵੇ, ਇਹੀ ਇੱਛਾ ਹੀ ਜ਼ਿੰਦਗੀ ਵਿੱਚ ਕਦੇ ਕਦੇ, ਹਰ ਵਾਰ ਨਹੀਂ ਪਰ ਕਦੇ ਕਦੇ, ਅੰਧਕਾਰ ਦੀ ਸ਼ੁਰੂਆਤ ਵੀ ਕਰਨ ਦਾ ਕਾਰਨ ਬਣ ਜਾਂਦੀ ਹੈ। ਫਿਰ ਇਹ ਦਸ਼ਾ ਅਜਿਹੀ ਹੁੰਦੀ ਹੈ ਜਿਸ ਵਿੱਚ ਸੁਪਨੇ ਪਾਲਣਾ ਅਤੇ ਵੇਖਣਾ ਜ਼ਰਾ ਅੱਛਾ ਲੱਗਦਾ ਹੈ, ਸੁਪਨਿਆਂ ਵਿੱਚ ਖੋਏ ਰਹਿਣਾ ਅੱਛਾ ਲੱਗਦਾ ਹੈ। ਸੁਪਨੇ ਵੇਖਣਾ ਚੰਗੀ ਗੱਲ ਹੈ, ਲੇਕਿਨ ਸੁਪਨੇ ਨੂੰ ਲੈ ਕੇ ਬੈਠੇ ਰਹਿਣਾ ਅਤੇ ਸੁਪਨਿਆਂ ਲਈ ਸੌਂਦੇ ਰਹਿਣਾ, ਇਹ ਤਾਂ ਠੀਕ ਨਹੀਂ ਹੈ। ਸੁਪਨਿਆਂ ਵੱਲੋਂ ਅੱਗੇ ਵੱਧ ਕੇ ਆਪਣੇ ਸੁਪਨਿਆਂ ਨੂੰ ਪਾਉਣ ਦਾ ਸੰਕਲਪ, ਇਹ ਬਹੁਤ ਮਹੱਤਵਪੂਰਨ ਹੈ। ਤੁਹਾਨੂੰ ਸੋਚਣਾ ਚਾਹੀਦਾ ਹੈ ਕਿ ਤੁਹਾਡਾ ਉਹ ਕਿਹੜਾ ਇੱਕ ਸੁਪਨਾ ਹੈ ਜਿਸ ਨੂੰ ਤੁਸੀਂ ਆਪਣੀ ਜ਼ਿੰਦਗੀ ਦਾ ਸੰਕਲਪ ਬਣਾਉਣਾ ਚਾਹੁੰਦੇ ਹੋ। ਜਿਵੇਂ ਹੀ ਤੁਸੀਂ ਇਹ ਸੰਕਲਪ ਲੈ ਲਓਗੇ, ਤੁਹਾਨੂੰ ਅੱਗੇ ਦਾ ਰਸਤਾ ਵੀ ਉਨਾ ਹੀ ਸਾਫ਼ ਵਿਖਾਈ ਦੇਣ ਲੱਗੇਗਾ। ਮਾਣਯੋਗ ਪ੍ਰਧਾਨ ਮੰਤਰੀ ਜੀ, ਨਮਸਕਾਰ। ਮਾਫ਼ ਕਰਨਾ, ਮੇਰਾ ਸਵਾਲ ਪ੍ਰੀਖਿਆ ਤੇ ਆਧਾਰਿਤ ਨਹੀਂ ਹੈ, ਪਰ ਕਿਰਪਾ ਕਰਕੇ ਤੁਸੀਂ ਇਸ ਤੇ ਹੱਸਣਾ ਨਾ। ਅੱਜ ਕੱਲ੍ਹ ਦੇ ਬੱਚੇ ਪ੍ਰੋਪਰ ਖਾਣਾ ਨਹੀਂ ਖਾਣਾ ਚਾਹੁੰਦੇ, ਸਾਰਾ ਟਾਈਮ ਚਿਪਸ, ਚੌਕਲੇਟ ਤੇ ਜੰਕ ਤੇ ਉਹਨਾਂ ਦਾ ਧਿਆਨ ਰਹਿੰਦਾ ਹੈ। ਤੁਸੀਂ ਕਿਰਪਾ ਕਰਕੇ ਇਹ ਦੱਸੋ ਕਿ ਸਾਨੂੰ ਇਸ ਬਾਰੇ ਕੀ ਕਰਨਾ ਚਾਹੀਦਾ ਹੈ। ਇਸੇ ਤਰ੍ਹਾਂ ਦੇ ਕੁਝ ਹੋਰ ਸਵਾਲ ਵੀ ਮੇਰੇ ਨਾਲ ਹਨ ਅਤੇ ਇਹ ਨਰਿੰਦਰ ਮੋਦੀ ਐਪ ਉੱਤੇ ਛੱਤੀਸਗੜ੍ਹ ਰਾਏਪੁਰ ਵੱਲੋਂ ਸੁਨੀਤਾ ਪੌਲ ਜੀ ਨੇ ਲਿਖਿਆ ਹੈ। ਸਰ, ਸਾਡੇ ਬੱਚਿਆਂ ਨੂੰ ਅਸੀਂ ਜੋ ਟਿਫਿਨ ਵਿੱਚ ਦਿੰਦੇ ਹਨ ਉਹ ਉਸ ਚੀਜ਼ ਨੂੰ ਖਾਂਦੇ ਨਹੀਂ ਅਤੇ ਹਮੇਸ਼ਾ ਫਾਸਟ ਫੂਡ ਖਾਣ ਦੀ ਜ਼ਿੱਦ ਕਰਦੇ ਹਨ। ਕਿਰਪਾ ਕਰਕੇ ਇਸ ਮੁੱਦੇ ਉੱਤੇ ਸਾਡਾ ਮਾਰਗਦਰਸ਼ਨ ਕਰੋ। ਮੈਂ ਸਮਝ ਨਹੀਂ ਪਾ ਰਿਹਾ ਹਾਂ ਕਿ ਮੈਂ ਇਹ ਸਾਰੇ ਸਵਾਲ ਸੁਣ ਕਰਕੇ ਮੁਸਕਰਾਵਾਂ ਜਾਂ ਜ਼ੋਰਾਂ ਨਾਲ ਹੱਸ ਪਵਾਂ।
ਜੇਕਰ ਇਸ ਮੁੱਦੇ ਉੱਤੇ ਅਸੀਂ ਮਨੋਵਿਗਿਆਨੀ ਤਰੀਕੇ ਵੱਲੋਂ ਅੱਗੇ ਵਧੀਏ ਤਾਂ ਸ਼ਾਇਦ ਇਸ ਦਾ ਸਮਾਧਾਨ ਆਸਾਨ ਹੋ ਜਾਏਗਾ। ਸਾਡੀ ਜੋ ਟ੍ਰੈਡੀਸ਼ਨਲ ਖਾਣ ਦੀਆਂ ਚੀਜ਼ਾਂ ਹਨ ਮਨੋਵਿਗਿਆਨਿਕ ਰੂਪ ਵੱਲੋਂ, ਉਹਨਾਂ ਦੇ ਪ੍ਰਤੀ ਅਸੀਂ ਸਹਿਜ ਰੂਪ ਵੱਲੋਂ ਗੌਰਵ ਦਾ ਭਾਵ ਪੈਦਾ ਕਰੀਏ। ਉਸ ਦੀ ਜਿਹੜੀ ਵਿਸ਼ੇਸ਼ਤਾ ਹੈ ਉਸ ਦੀ ਗੱਲ ਕਰੀਏ। ਖਾਣਾ ਪਕਾਉਣ ਦੀ ਸਾਡੀ ਜੋ ਪ੍ਰਕਿਰਿਆ ਹੈ, ਕਿਚਨ ਦੀ ਜੋ ਐਕਟੀਵਿਟੀਜ਼ ਹੈ, ਉਹ ਘਰ ਦੇ ਬਾਕੀ ਮੈਂਬਰਾਂ ਨੂੰ ਪਤਾ ਹੋਣੀ ਚਾਹੀਦੀ ਹੈ ਕਿ ਕਿੰਨੀ ਮਿਹਨਤ ਕਰਨ ਤੋਂ ਬਾਅਦ ਖਾਣਾ ਪੱਕਦਾ ਹੈ। ਬੱਚਿਆਂ ਦੇ ਸਾਹਮਣੇ ਵੀ ਇਹ ਸਾਰੀਆਂ ਗੱਲਾਂ ਚਰਚਾ ਵਿੱਚ ਲਿਆਉਣੀਆਂ ਚਾਹੀਦੀਆਂ ਨੇ। ਕਿਵੇਂ ਖਾਣਾ ਪੱਕਦਾ ਹੈ, ਕਿੰਨੀ ਦੇਰ ਲੱਗਦੀ ਹੈ, ਕਿੰਨੇ ਇਨਗਰੀਡੀਐਂਟਸ ਹੁੰਦੇ ਹਨ, ਉਹਨਾਂ ਨੂੰ ਮਹਿਸੂਸ ਹੋਵੇਗਾ ਕਿ ਆਖੀਰ ਕਿੰਨੀ ਮਿਹਨਤ ਦਾ ਕੰਮ ਹੁੰਦਾ ਹੈ ਅਤੇ ਤਦ ਜਾ ਕੇ ਮੇਰੀ ਥਾਲੀ ਭਰਦੀ ਹੈ। ਦੂਜਾ, ਅੱਜ ਦੇ ਸਮੇਂ ਵਿੱਚ ਖਾਣ ਪੀਣ ਦੀ ਬਹੁਤ ਸਾਰੀ ਵੈਬਸਾਈਟਸ ਹਨ, ਹੈਲਦੀ ਫੂਡ ਦੀ ਵੀ ਕੋਈ ਕਮੀ ਨਹੀਂ ਹੈ। ਕੀ ਅਸੀਂ ਇਹਨਾਂ ਤੋਂ ਵੀ ਜਾਣਕਾਰੀਆਂ ਜੁਟਾ ਕਰਕੇ ਅਜਿਹੀਆਂ ਚੀਜ਼ਾਂ ਨੂੰ ਲੈ ਕੇ ਕੋਈ ਗੇਮ ਡਿਵੈਲਪ ਕਰ ਸਕਦੇ ਹਾਂ ਜੋ ਅਸੀਂ ਹਫ਼ਤੇ ਵਿੱਚ ਇੱਕ ਵਾਰੀ ਖੇਡ ਸਕੀਏ? ਜਿਵੇਂ ਗਾਜਰ ਹੈ, ਕੈਰਟ, ਉਸ ਦੇ ਇੰਪੋਰਟੈਂਸ ਉੱਤੇ ਅਸੀਂ ਬੋਲੀਏ, ਉਸ ਦੇ ਕੀ ਫਾਇਦੇ ਹੁੰਦੇ ਹਨ, ਕੀ ਮੁਨਾਫੇ ਹੁੰਦੇ ਹਨ, ਕੀ ਨਿਊਟ੍ਰੀਐਂਟਸ ਹੁੰਦੇ ਹਨ, ਅਜਿਹਾ ਕਰਕੇ ਵੇਖੋ। ਦੂਜਾ, ਅਸੀਂ ਸਭ ਦੇ ਘਰ ਵਿੱਚ ਜੋ ਫੈਮਿਲੀ ਡਾਕਟਰ ਹੈ, ਉਹ ਡਾਕਟਰ ਇੱਕ ਤਰ੍ਹਾਂ ਨਾਲ ਮਿੱਤਰ ਹੁੰਦੇ ਹਨ। ਜਦੋਂ ਕਦੇ ਉਹਨਾਂ ਦਾ ਘਰ ਆਉਣਾ ਹੋਵੇ ਤਾਂ ਉਹਨਾਂ ਦੀਆਂ ਗੱਲਾਂ ਪੂਰਾ ਪਰਿਵਾਰ ਸੁਣੇ ਕਿ ਕਿਸ ਪ੍ਰਕਾਰ ਦੇ ਖਾਣੇ ਦਾ ਕੀ ਮਹੱਤਵ ਹੈ, ਨਿਊਟ੍ਰੀਐਂਟਸ ਕਿੱਥੋਂ ਮਿਲਦੇ ਹਨ, ਕੀ ਖਾਣਾ ਚਾਹੀਦਾ ਹੈ। ਉਹ ਦੱਸ ਸਕਦੇ ਹਨ ਤੁਹਾਡੇ ਘਰ ਵਿੱਚ ਕੀ ਪ੍ਰੋਬਲਮ ਹੈਰੀਡਿਟੀ ਹੈ ਅਤੇ ਉਹਨਾਂ ਨੂੰ ਬਦਲਣ ਲਈ ਕੀ ਖਾਣਾ ਜ਼ਰੂਰੀ ਹੈ। ਇਸ ਤੋਂ ਵੀ ਬੱਚਿਆਂ ਨੂੰ ਫਾਇਦਾ ਹੋਵੇਗਾ। ਤੀਜਾ, ਤੁਸੀਂ ਟੀਚਰ ਵੱਲੋਂ ਰਿਕੁਐਸਟ ਕਰ ਸਕਦੇ ਹੋ ਕਿ ਤੁਸੀਂ ਬੱਚਿਆਂ ਵਿੱਚ ਇਹ ਕੀ ਤੁਹਾਨੂੰ ਤਕਲੀਫ ਹੋ ਰਹੀ ਹੈ ਖਾਸ ਕਰਕੇ ਖਾਣੇ ਦੇ ਵਿਸ਼ੇ ਵਿੱਚ, ਟੀਚਰ ਨੂੰ ਸਮਝਾਓ, ਟੀਚਰ ਨੂੰ ਵਿਸ਼ਵਾਸ ਵਿੱਚ ਲਓ। ਤੁਸੀਂ ਵੇਖੋ, ਟੀਚਰ ਵੱਡੀ ਕੁਸ਼ਲਤਾ ਵੱਲੋਂ ਕਥਾ ਕਹਿੰਦੇ ਕਹਿੰਦੇ, ਗੱਲ ਕਰਦੇ ਕਰਦੇ, ਹਸੀ ਮਜ਼ਾਕ ਵਿੱਚ ਉਸ ਦੇ ਦਿਮਾਗ ਵਿੱਚ ਭਰ ਦੇਵੇਗਾ ਕਿ ਇਹ ਕਿਉਂ ਕਰਨਾ ਚਾਹੀਦਾ ਹੈ, ਅਤੇ ਟੀਚਰ ਦੇ ਕਹਿਣ ਦਾ ਬੱਚਿਆਂ ਉੱਤੇ ਅਲੱਗ ਹੀ ਅਸਰ ਹੁੰਦਾ ਹੈ। ਸਾਨੂੰ ਵੀ ਕੁਝ ਨਵੇਂ ਐਕਸਪੈਰੀਮੈਂਟ ਕਰਦੇ ਰਹਿਣਾ ਚਾਹੀਦਾ ਹੈ। ਮੈਂ ਕਾਫ਼ੀ ਅਜਿਹੇ ਉਦਾਹਰਣ ਵੇਖੇ ਹਨ ਜਿੱਥੇ ਪਰਿਵਾਰ ਵਿੱਚ ਟ੍ਰੈਡੀਸ਼ਨਲ ਖਾਣਾ ਹੀ ਬੱਚਿਆਂ ਨੂੰ ਮਾਡਰਨ ਰੰਗ ਰੂਪ ਵਿੱਚ ਬਣਾ ਕੇ ਦਿੱਤਾ ਜਾਂਦਾ ਹੈ, ਤਾਂ ਉਸ ਤੋਂ ਬੱਚਿਆਂ ਵਿੱਚ ਵੀ ਉਸ ਨੂੰ ਲੈ ਕੇ ਇੱਕ ਸੁਭਾਵਿਕ ਖਿੱਚ ਪੈਦਾ ਹੁੰਦੀ ਹੈ। ਖੈਰ, ਇਹ ਮੇਰੇ ਸਿਲੇਬਸ ਦੇ ਬਾਹਰ ਦਾ ਵਿਸ਼ਾ ਹੈ, ਲੇਕਿਨ ਹੋ ਸਕਦਾ ਹੈ ਸ਼ਾਇਦ ਮੇਰੀਆਂ ਕੁਝ ਗੱਲਾਂ ਕੰਮ ਆ ਜਾਵੇ ਤੁਹਾਨੂੰ। ਦਿਵਿਆਂਕਾ ਨਮਸਤੇ। ਦਿਵਿਆਂਕਾ ਕੀ ਪੜ੍ਹਦੀ ਹੋ? ਜੀ ਸਰ, ਮੈਂ ਕਾਮਰਸ ਦੀ ਛਾਤਰਾ ਹਾਂ। ਅਤੇ ਪੁਸ਼ਕਰ ਦੀ ਰਹਿਣ ਵਾਲੀ ਹੋ? ਜੀ ਸਰ। ਤਾਂ ਪੁਸ਼ਕਰ ਦੀ ਕੋਈ ਪਵਿੱਤਰ ਚੀਜ਼ ਦਾ ਮੈਨੂੰ ਵਰਣਨ ਕਰੋਗੀ? ਕੀ ਹੈ ਪੁਸ਼ਕਰ ਦੀ ਵਿਸ਼ੇਸ਼ਤਾ? ਜੀ, ਪੁਸ਼ਕਰ ਵਿੱਚ ਇੱਕ ਮਾਤਰ ਬ੍ਰਹਮਾ ਮੰਦਿਰ ਹਨ, ਔਰ ਜੋ ਪੁਸ਼ਕਰ ਰਾਜ ਹੈ ਉਹ 68 ਤੀਰਥਾਂ ਦਾ ਗੁਰੂ ਹੈ। ਅੱਛਾ, ਬ੍ਰਹਮਾ ਦਾ ਕੀ ਰੋਲ ਰਿਹਾ ਹੈ? ਜੀ, ਉਹਨਾਂ ਨੇ ਧਰਤੀ ਨੂੰ ਕ੍ਰੀਏਟ ਕੀਤਾ ਹੈ। ਅੱਛਾ ਅੱਛਾ, ਦੱਸੋ ਦਿਵਿਆਂਕਾ, ਕੀ ਸਵਾਲ ਸੀ ਤੁਹਾਡੇ ਮਨ ਵਿੱਚ? ਸਰ, ਮੇਰੇ ਕੁਝ ਮਿੱਤਰ ਐਵੇਂ ਦੇ ਹਨ ਜਿਨ੍ਹਾਂ ਦੀ ਮੈਮਰੀ ਐਵਰੇਜ ਹੈ। ਵੈ ਕਿਸੇ ਵੀ ਵਿਸ਼ੇ ਨੂੰ ਕਿੰਨਾ ਵੀ ਪੜ੍ਹ ਲੈਣ, ਵੈ ਪ੍ਰੀਖਿਆ ਵਿੱਚ ਉਸ ਨੂੰ ਯਾਦ ਨਹੀਂ ਰੱਖ ਪਾਉਂਦੇ। ਸਰ, ਵੈ ਐਵੇਂ ਦਾ ਕੀ ਕਰੀਏ ਕਿ ਉਸ ਵਿਸ਼ੇ ਨੂੰ ਯਾਦ ਰੱਖ ਸਕਣ? ਚੰਗਾ,
ਤਾਂ ਤੁਹਾਨੂੰ ਮੈਮੋਰੀ ਦੀ ਜੜੀ ਬੂਟੀ ਚਾਹੀਦੀ ਹੈ। ਜੀ ਸਰ। ਵੇਖੋ ਦਿਵਿਆਂਕਾ, ਤੁਸੀਂ ਸਭ ਤੋਂ ਪਹਿਲਾਂ ਆਪਣੀ ਡਿਕਸ਼ਨਰੀ ਵੱਲੋਂ ਇਸ ਸ਼ਬਦ ਨੂੰ ਡਿਲੀਟ ਕਰ ਦਿਓ। ਤੁਸੀਂ ਸੋਚੋ ਹੀ ਨਹੀਂ ਕਿ ਤੁਹਾਡੇ ਕੋਲ ਯਾਦ ਕਰਨ ਦੀ ਸ਼ਕਤੀ ਨਹੀਂ ਹੈ। ਜੇਕਰ ਤੁਸੀਂ ਆਪਣੇ ਆਪ ਵੱਲੋਂ ਜੁੜੀ ਕੁਝ ਘਟਨਾਵਾਂ ਨੂੰ ਵੇਖੋ ਤਾਂ ਤੁਹਾਨੂੰ ਪਤਾ ਚੱਲੇਗਾ ਕਿ ਵਾਸਤਵ ਵਿੱਚ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਯਾਦ ਰਹਿੰਦੀਆਂ ਹਨ, ਜਿਵੇਂ ਤੁਹਾਡੀ ਮਦਰ ਟੰਗ। ਕੀ ਮਦਰ ਟੰਗ ਤੁਹਾਨੂੰ ਕਿਸੇ ਨੇ ਬਹੁਤ ਗ੍ਰਾਮਰ ਦੇ ਨਾਲ ਪੜ੍ਹਾਇਆ ਸੀ ਕਿ ਸਿਖਾਇਆ ਸੀ ਕਿ? ਨਹੀਂ ਸਰ। ਤੁਹਾਨੂੰ ਯਾਦ ਹੋ ਗਿਆ? ਨਹੀਂ ਨਹੀਂ। ਕਿ ਸਕੂਲ ਵਿੱਚ ਤੁਸੀਂ ਸਿੱਖੀ ਜਾਂ ਕਿਤਾਬ ਵਿੱਚ ਕਿਤੇ? ਜੀ ਨਹੀਂ। ਹਾਂ, ਇਹ ਸਭ ਸੁਣ ਕੇ ਸਿੱਖ ਲਈ? ਤਾਂ ਇਹੀ ਉਹ ਚੀਜ਼ਾਂ ਹਨ। ਜ਼ਰਾ ਸੋਚੋ ਕਿ ਤੁਹਾਨੂੰ ਜੋ ਪਸੰਦ ਹੈ, ਕਿ ਇਹਨਾਂ ਚੀਜ਼ਾਂ ਨੂੰ ਯਾਦ ਰੱਖਣ ਲਈ ਤੁਸੀਂ ਕਦੇ ਕੋਸ਼ਿਸ਼ ਕੀਤੀ ਸੀ? ਉਹ ਗੱਲਾਂ ਜਿਨ੍ਹਾਂ ਤੋਂ ਤੁਸੀਂ ਪੂਰੀ ਤਰ੍ਹਾਂ ਜੁੜ ਗਏ ਹੋ, ਮਗਨ ਹੋ ਗਏ ਹੋ, ਉਹ ਗੱਲਾਂ ਜੋ ਤੁਹਾਡਾ ਹਿੱਸਾ ਬਣ ਗਈਆਂ ਹਨ, ਤੁਹਾਡੇ ਵਿਚਾਰ ਪ੍ਰਭਾਵ ਦਾ ਹਿੱਸਾ ਬਣ ਗਈਆਂ ਹਨ, ਉਹਨਾਂ ਨੂੰ ਤੁਸੀਂ ਕਦੇ ਨਹੀਂ ਭੁੱਲਦੇ ਹੋ। ਦੂਜੇ ਸ਼ਬਦਾਂ ਵਿੱਚ ਕਹਾਂ ਤਾਂ ਇਹ ਮੈਮੋਰਾਈਜ਼ ਨਹੀਂ ਹੈ, ਐਕਚੁਅਲੀ ਇਹ ਇੰਟਰਨਲਾਈਜ਼ ਹੈ। ਅਤੇ ਇੰਟਰਨਲਾਈਜ਼ ਕਰਨਾ ਇਹੀ ਇਸ ਦਾ ਇੱਕ ਚੰਗਾ ਰਸਤਾ ਹੈ। ਅਤੇ ਇਸ ਲਈ ਤੁਹਾਨੂੰ ਯਾਦ ਕਰਨ ਉੱਤੇ ਜ਼ੋਰ ਦੇਣ ਦੇ ਬਜਾਏ ਤੁਹਾਨੂੰ ਉਸਨੂੰ ਜੀਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸਹਿਜਤਾ, ਸਰਲਤਾ, ਸਮਗਰਤਾ ਦੇ ਨਾਲ ਤੁਹਾਡੇ ਕੋਲ ਵੀ ਉਹੀ ਸਾਰੀਆਂ ਸ਼ਕਤੀਆਂ ਹਨ ਜੋ ਕਿਸੇ ਬਹੁਤ ਟੈਲੈਂਟਡ ਵਿਅਕਤੀ ਦੇ ਕੋਲ ਹੁੰਦੀਆਂ ਹਨ। ਸੋਚੋ, ਆਪਣੇ ਭਰਾ ਜਾਂ ਭੈਣ ਦੇ ਨਾਲ ਜੇਕਰ ਤੁਹਾਡੀ ਲੜਾਈ ਹੋਈ ਹੋਵੇ ਤਾਂ ਉਹ ਤੁਹਾਨੂੰ ਇੱਕਦਮ ਯਾਦ ਰਹਿੰਦਾ ਹੈ, ਤੁਸੀਂ ਉਸਨੂੰ ਭੁੱਲਦੇ ਨਹੀਂ ਹੋ। ਇੱਥੇ ਤੱਕ ਵੀ ਤੁਹਾਨੂੰ ਇਹ ਵੀ ਯਾਦ ਰਹਿੰਦਾ ਹੋਏਗਾ ਕਿ ਉਸ ਸਮੇਂ ਤੁਸੀਂ ਤੁਹਾਡੇ ਭਰਾ ਭੈਣ ਨੇ ਕਿਹੜੇ ਕੱਪੜੇ ਪਹਿਨੇ ਸਨ, ਤੁਸੀਂ ਖੜ੍ਹੇ ਖੜ੍ਹੇ ਲੜ ਰਹੇ ਸਨ ਕਿ ਦੌੜਦੇ ਹੋਏ ਲੜ ਰਹੇ ਸਨ, ਸਭ ਯਾਦ ਹੋਵੇਗਾ। ਇੱਕ ਇੱਕ ਵਾਕ ਯਾਦ ਹੋਵੇਗਾ। ਜੀ ਸਰ। ਜਾਣੇ ਇਸਦਾ ਇੱਕ ਮਤਲਬ ਇਹ ਹੈ ਤੁਸੀਂ ਉਸ ਵਿੱਚ ਫੁੱਲੀ ਇਨਵੋਲਵਡ ਸਨ, ਤੁਸੀਂ ਉਸ ਪਲ ਨੂੰ ਪੂਰੀ ਤਰ੍ਹਾਂ ਜੀ ਰਹੇ ਸਨ। ਸਾਫ ਹੈ ਕਿ ਚੀਜ਼ਾਂ ਯਾਦ ਰਹੇ, ਪ੍ਰੋਪਰਲੀ ਰਿਕਾਲ ਕਰ ਸਕਣ, ਉਸ ਦੇ ਲਈ ਤੁਸੀਂ ਜਿਸ ਪਲ ਵਿੱਚ ਹੋ ਉਸੇ ਪਲ ਵਿੱਚ ਹੀ ਰਹਿਣਾ ਅਤੇ ਉਸ ਵਿੱਚ ਪੂਰੀ ਤਰ੍ਹਾਂ ਨਾਲ ਇਨਵੋਲਵਡ ਰਹਿਣਾ ਬਹੁਤ ਜ਼ਰੂਰੀ ਹੈ। ਜਾਣੇ ਅਸੀਂ ਪੜ੍ਹਾਈ ਕਰ ਰਹੇ ਹਾਂ, ਕਿਤਾਬ ਹੱਥ ਵਿੱਚ ਹੈ ਅਤੇ ਮਨ ਹੈ ਖੇਡ ਦੇ ਮੈਦਾਨ ਵਿੱਚ ਸਹੇਲੀਆਂ ਦੇ ਨਾਲ, ਦੋਸਤਾਂ ਦੇ ਨਾਲ, ਫਿਰ ਤਾਂ ਮਾਮਲਾ ਗੜਬੜ ਹੋ ਜਾਂਦਾ ਹੈ। ਅੱਗੇ ਜਾ ਕੇ ਤੁਹਾਡੇ ਵਿੱਚੋਂ ਕੋਈ ਵਿਦਿਆਰਥੀ ਜੇਕਰ ਸਾਈਕੋਲੋਜੀ ਪੜ੍ਹੇਗਾ, ਉਸ ਵਿੱਚ ਮੈਮਰੀ ਬਾਈ ਐਸੋਸੀਏਸ਼ਨ ਦਾ ਕੋਨਸੈਪਟ ਵਿਸਤਾਰ ਵੱਲੋਂ ਸਮਝਾਇਆ ਜਾਵੇਗਾ। ਤੁਸੀਂ ਯਾਦ ਕਰੋ ਕਿ ਸਕੂਲਾਂ ਵਿੱਚ ਸਵੇਰੇ ਅਸੈਂਬਲੀ ਵਿੱਚ ਰਾਸ਼ਟਰਗਾਨ ਹੁੰਦਾ ਹੈ, ਹੁਣ ਜਨ ਗਣ ਮਨ ਹਰ ਕੋਈ ਗਾਉਂਦਾ ਹੈ, ਲੇਕਿਨ ਕੀ ਕਦੇ ਤੁਸੀਂ ਜਨ ਗਣ ਮਨ ਗਾਉਂਦੇ ਸਮੇਂ ਤੁਸੀਂ ਆਪਣੇ ਉਸ ਰਾਸ਼ਟਰਗਾਨ ਦੇ ਨਾਲ ਦੇਸ਼ ਵਿੱਚ ਟਰੈਵਲ ਕੀਤਾ ਕੀ? ਤੁਸੀਂ ਉਸ ਦੇ ਨਾਲ ਜਿਹੜੇ ਸ਼ਬਦ ਆਉਂਦੇ ਹਨ ਉਹਨਾਂ ਸ਼ਬਦਾਂ ਦੇ ਨਾਲ ਆਪਣੇ ਆਪ ਨੂੰ ਵਿਜ਼ੂਲਾਈਜ਼ ਕਰ ਪਾਏ ਕਿ ਨਹੀਂ ਕਰ ਪਾਏ? ਪੰਜਾਬ ਨੂੰ, ਗੁਜਰਾਤ ਨੂੰ, ਮਹਾਰਾਸ਼ਟਰ ਨੂੰ, ਬੰਗਾਲ ਨੂੰ, ਮਨ ਹੀ ਮਨ ਰਾਸ਼ਟਰਗਾਨ ਗਾਉਂਦੇ ਸਮੇਂ ਟਰੈਵਲ ਕੀਤਾ ਕੀ? ਤੁਹਾਨੂੰ ਇੱਕਦਮ ਨਾਲ ਯਾਦ ਹੋਣਾ ਸ਼ੁਰੂ ਹੋ ਜਾਵੇਗਾ। ਮਨ ਹੀ ਵਿਜ਼ੂਲਾਈਜ਼ ਕਰੋਗੇ ਤਾਂ ਤੁਹਾਨੂੰ ਚੰਗੀ ਤਰ੍ਹਾਂ ਯਾਦ ਰਹਿ ਜਾਏਗਾ। ਇਸਦਾ ਤੇ ਇੱਕ ਫਾਇਦਾ ਹੋਰ ਹੋਵੇਗਾ, ਤੁਸੀਂ ਇਸ ਦੇਸ਼ ਦੇ ਨਾਲ ਵੀ ਏਕਾਕਾਰ ਹੁੰਦੇ ਚਲੇ ਜਾਓਗੇ, ਯਾਨੀ ਇਨਵੋਲਵ, ਇੰਟਰਨਲਾਈਜ਼, ਐਸੋਸੀਏਟ ਅਤੇ ਵਿਜ਼ੂਲਾਈਜ਼। ਮੈਮੋਰੀ ਨੂੰ ਸ਼ਾਰਪ ਕਰਨ ਲਈ ਇਸ ਫਾਰਮੂਲੇ ਉੱਤੇ ਤੁਸੀਂ ਚੱਲ ਸਕਦੇ ਹੋ। ਮੈਂ ਤੁਹਾਨੂੰ ਇੱਕ ਹੋਰ ਉਦਾਹਰਣ ਦਿੰਦਾ ਹਾਂ। ਤੁਹਾਡੇ ਕੋਲ ਨੋਟਬੁੱਕਸ ਰਹਿੰਦੀਆਂ ਹਨ,
ਵੱਖ-ਵੱਖ ਵਿਸ਼ੇ ਦੀਆਂ ਕਿਤਾਬਾਂ ਹੁੰਦੀਆਂ ਹਨ। ਤੁਸੀਂ ਜਦੋਂ ਵੀ ਘਰ ਤੋਂ ਨਿਕਲੋ ਇਹ ਤੈਅ ਕਰਕੇ ਨਿਕਲੋ ਕਿ ਬੈਗ ਵਿੱਚ ਇੰਨੇ ਨੰਬਰ ਉੱਤੇ ਇਸ ਵਿਸ਼ੇ ਦੀ ਨੋਟਬੁੱਕ ਹੋਵੇਗੀ ਅਤੇ ਇੰਨੇ ਨੰਬਰ ਉੱਤੇ ਇਸ ਵਿਸ਼ੇ ਦੀ ਕਿਤਾਬ ਹੋਵੇਗੀ। ਚੌਥੇ ਨੰਬਰ ਉੱਤੇ ਹੋ ਸਕਦੀ ਹੈ, ਤੀਸਰੇ ਨੰਬਰ ਉੱਤੇ ਹੋ ਸਕਦੀ ਹੈ, ਅਤੇ ਤੁਸੀਂ ਜੇਕਰ ਤਿੰਨ ਨੰਬਰ ਉੱਤੇ ਹਿਸਟਰੀ ਦੀ ਕਿਤਾਬ ਰੱਖੀ ਹੈ, ਪੰਜ ਨੰਬਰ ਉੱਤੇ ਭੂਗੋਲ ਦੀ ਕਿਤਾਬ ਰੱਖੀ ਹੈ, ਤਾਂ ਜਦੋਂ ਵੀ ਤੁਸੀਂ ਹਿਸਟਰੀ ਦੀ ਕਿਤਾਬ ਕੱਢਣ ਜਾਓ ਤਾਂ ਬਿਲਕੁਲ ਅੱਖ ਬੰਦ ਕਰਕੇ ਤਿੰਨ ਨੰਬਰ ਦੀ ਕਿਤਾਬ ਕੱਢ ਦਿਓ, ਵੇਖੋਗੇ ਤੁਹਾਡਾ ਕੌਨਫੀਡੈਂਸ ਲੈਵਲ ਕਿੰਨਾ ਵੱਧ ਜਾਏਗਾ। ਚਲੋ, ਮੈਨੂੰ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਨ ਦਾ ਮੌਕਾ ਮਿਲਿਆ, ਅਤੇ ਮੈਂ ਜੀ ਰਾਜਸਥਾਨ ਦੇ ਲੋਕਾਂ ਨੂੰ ਵੀ ਅਤੇ ਪੁਸ਼ਕਰ ਦੀ ਪਵਿੱਤਰ ਧਰਤੀ ਨੂੰ ਵੀ ਅੱਜ ਇੱਥੋਂ ਨਮਨ ਕਰਦਾ ਹਾਂ। ਬਹੁਤ ਬਹੁਤ ਧੰਨਵਾਦ। ਨਮਸਤੇ ਜੀ। ਨਮਸਕਾਰ ਸਰ। ਹਾਂ ਦੱਸੋ। ਮੇਰਾ ਸਵਾਲ ਇਹ ਹੈ ਕਿ ਜਦ ਅਸੀਂ ਕਿਸੇ ਸਵਾਲ ਦਾ ਹੱਲ ਯਾਦ ਕਰਦੇ ਹਾਂ ਤਾਂ ਸਾਨੂੰ ਉਹ ਚੀਜ਼ ਚੰਗੀ ਤਰ੍ਹਾਂ ਯਾਦ ਹੋ ਜਾਂਦੀ ਹੈ, ਪਰ ਜਦ ਅਸੀਂ ਸਕੂਲ ਵਿੱਚ ਲਿਖਣਾ ਸ਼ੁਰੂ ਕਰਦੇ ਹਾਂ ਤਾਂ ਕੁਐਸਚਨ ਪੇਪਰ ਨੂੰ ਵੇਖ ਕੇ ਹੀ ਅਸੀਂ ਇੱਕਦਮ ਤੋਂ ਸਭ ਕੁਝ ਭੁੱਲ ਜਾਂਦੇ ਹਨ। ਸਰ, ਕਿਰਪਾ ਕਰਕੇ ਇਹ ਦੱਸੋ ਕਿ ਇੰਜ ਕਿਉਂ ਹੁੰਦਾ ਹੈ? ਧੰਨਵਾਦ ਸਰ। ਤੁਹਾਡਾ ਸ਼ੁਭ ਨਾਮ ਕੀ ਹੈ? ਸੁਹਾਨ ਸਹਿਗਲ। ਅੱਛਾ ਸਹਿਗਲ ਜੀ, ਤੁਸੀਂ ਪੜ੍ਹਦੇ ਕਿੱਥੇ ਹੋ? ਐਲਕੋਨ ਇੰਟਰਨੈਸ਼ਨਲ ਸਕੂਲ। ਚੰਗਾ, ਇਹ ਸਵਾਲ ਪਹਿਲਾਂ ਕਿਸੇ ਨੂੰ ਪੁੱਛਿਆ? ਨਹੀਂ ਸਰ। ਨਹੀਂ ਪੁੱਛਿਆ? ਮੰਮੀ ਪਾਪਾ ਨੂੰ ਪੁੱਛਿਆ? ਨਹੀਂ ਸਰ। ਟੀਚਰ ਨੂੰ ਪੁੱਛਿਆ? ਨਹੀਂ ਸਰ। ਲੋ ਵੀ, ਬੜੇ ਕਮਾਲ ਦੇ ਹੋ ਤੁਸੀਂ, ਮੈਂ ਹੀ ਮਿਲਿਆ ਕਿ ਤੈਨੂੰ। ਲੇਕਿਨ ਤੁਹਾਡਾ ਸਵਾਲ ਮੈਂ ਸਮਝਦਾ ਹਾਂ ਜ਼ਿਆਦਾਤਰ ਵਿਦਿਆਰਥੀਆਂ ਦੇ ਮਨ ਵਿੱਚ ਰਹਿੰਦਾ ਹੈ। ਜਦੋਂ ਮੈਂ ਵੀ ਤੁਹਾਡੀ ਤਰ੍ਹਾਂ ਪੜ੍ਹਦਾ ਸੀ ਨਾ ਤਾਂ ਇਹ ਗੱਲ ਤਾਂ ਮਨ ਵਿੱਚ ਰਹਿੰਦੀ ਸੀ ਕਿ ਕਿਉਂ ਯਾਦ ਨਹੀਂ ਆ ਰਿਹਾ। ਵੇਖੋ, ਪ੍ਰੀਖਿਆ ਹਾਲ ਵਿੱਚ ਜਾਂਦੇ ਸਮੇਂ ਤੁਹਾਨੂੰ ਆਪਣੇ ਮਨ ਨੂੰ ਬਿਲਕੁਲ ਸ਼ਾਂਤ ਕਰਕੇ ਜਾਣਾ ਚਾਹੀਦਾ। ਮੈਂ ਹੁਣੇ ਟੀਵੀ ਸਕਰੀਨ ਉੱਤੇ ਤੁਹਾਨੂੰ ਵੇਖ ਰਿਹਾ ਹਾਂ, ਇੰਨਾ ਸ਼ਾਂਤ ਤੁਹਾਡਾ ਚਿਹਰਾ ਹੈ, ਇੰਨੇ ਵਿਸ਼ਵਾਸ ਦੇ ਨਾਲ ਤੁਸੀਂ ਬੈਠੇ ਹੋ, ਮੁਸਕਰਾਉਂਦੇ ਵੀ ਹੋ। ਇਹ ਜੋ ਅਵਸਥਾ ਹੈ ਨਾ, ਐਗਜ਼ਾਮੀਨੇਸ਼ਨ ਵਿੱਚ ਜਾਓ ਨਾ ਉਦੋਂ ਵੀ ਅਜਿਹਾ ਹੀ ਰਹੋ, ਤੁਹਾਨੂੰ ਕਦੇ ਨਹੀਂ ਭੁੱਲਣਗੇ। ਤੁਹਾਡਾ ਮਨ ਬੇਚੈਨ ਰਹੇਗਾ, ਚਿੰਤਾ ਵਿੱਚ ਰਹੇਗਾ, ਤੁਸੀਂ ਘਬਰਾਏ ਹੋਏ ਰਹੋਗੇ, ਤਾਂ ਇਸ ਗੱਲ ਦੀ ਸੰਭਾਵਨਾ ਬਹੁਤ ਜ਼ਿਆਦਾ ਹੋਵੇਗੀ ਕਿ ਜਿਵੇਂ ਤੁਸੀਂ ਕੁਐਸਚਨ ਪੇਪਰ ਵੇਖੋਗੇ ਕੁਝ ਦੇਰ ਲਈ ਸਭ ਕੁਝ ਭੁੱਲ ਜਾਓਗੇ। ਇਸ ਦਾ ਸਭ ਤੋਂ ਚੰਗਾ ਉਪਾਅ ਇਹੀ ਹੈ ਕਿ ਤੁਹਾਨੂੰ ਆਪਣੀ ਸਾਰੀ ਟੈਨਸ਼ਨ ਪ੍ਰੀਖਿਆ ਹਾਲ ਦੇ ਬਾਹਰ ਛੱਡ ਕੇ ਜਾਣਾ ਚਾਹੀਦਾ ਹੈ, ਅਤੇ ਤੁਹਾਨੂੰ ਇਹ ਵੀ ਸੋਚਣਾ ਚਾਹੀਦਾ ਹੈ ਕਿ ਜਿੰਨੀ ਤਿਆਰੀ ਤੁਹਾਨੂੰ ਕਰਨੀ ਸੀ ਤੁਸੀਂ ਕਰ ਲਈ ਹੈ। ਹੁਣ ਤੁਹਾਡਾ ਫੋਕਸ ਪ੍ਰਸ਼ਨਾਂ ਦੇ ਚੰਗੇ ਜਿਹੇ ਜਵਾਬ ਦੇਣ ਵਿੱਚ ਹੋਣਾ ਚਾਹੀਦਾ। ਤੁਸੀਂ ਇਸ ਗੱਲ ਵੱਲੋਂ ਵੀ ਨਾ ਘਬਰਾਓ ਕਿ ਕੁਝ ਨਵਾਂ ਆ ਗਿਆ ਤਾਂ ਕੀ ਹੋਵੇਗਾ। ਕੁਝ ਅਜਿਹਾ ਆ ਗਿਆ ਜੋ ਤੁਸੀਂ ਪੜ੍ਹਿਆ ਹੀ ਨਹੀਂ ਹੈ ਤਾਂ ਕੀ ਹੋਵੇਗਾ। ਅਤੇ ਮੈਂ ਸਾਰਿਆਂ ਨੂੰ ਕਹਾਂਗਾ, ਪ੍ਰੀਖਿਆ ਦੇ ਤਣਾਅ ਨੂੰ ਘੱਟ ਕਰਨ ਦੇ ਲਈ, ਬਿਨਾਂ ਟੈਨਸ਼ਨ ਲਈ ਪ੍ਰੀਖਿਆ ਦੇਣ ਦੇ ਲਈ ਬਹੁਤ ਸਾਰੀ ਐਕਟੀਵਿਟੀਜ਼, ਬਹੁਤ ਸਾਰੇ ਉਪਾਅ ਤੁਹਾਨੂੰ ਐਗਜ਼ਾਮ ਵਾਰੀਅਰ ਬੁੱਕ ਵਿੱਚ ਦਿੱਤੇ ਗਏ ਹਨ। ਅਤੇ ਹੁਣੇ ਵੀ ਐਗਜ਼ਾਮ ਵਾਰੀਅਰ ਬੁੱਕ ਨੂੰ ਇੱਕ ਨਵਾਂ ਐਡੀਸ਼ਨ ਮੈਨੂੰ ਕਰੋਨਾ ਟਾਈਮ ਵਿੱਚ ਵਕਤ ਮਿਲ ਗਿਆ। ਮੈਂ ਥੋੜ੍ਹਾ ਉਸ ਨੂੰ ਇੰਪਰੂਵਮੈਂਟ ਵੀ ਕੀਤਾ ਹੈ, ਥੋੜ੍ਹਾ ਐਡੀਸ਼ਨ ਵੀ ਕੀਤਾ ਹੈ। ਇਸ ਵਾਰੀ ਬੱਚਿਆਂ ਦੇ ਵਾਸਤੇ ਹੀ ਇਹ ਮੰਤਰ ਨਹੀਂ ਹੈ, ਬਲਕਿ ਮੈਂ ਪੇਰੈਂਟਸ ਲਈ ਵੀ ਕਾਫੀ ਕੁਛ ਲਿਖਿਆ। ਕਈ ਸਾਰੀ ਐਕਟੀਵਿਟੀਜ਼ ਨਮੋ ਐਪ ਉੱਤੇ ਵੀ ਦਿੱਤੀਆਂ ਹੋਈਆਂ ਨੇ, ਤੁਸੀਂ ਇਸ ਵਿੱਚ ਪਾਰਟੀਸਪੇਟ ਕਰਕੇ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਵੀ ਕਰ ਸਕਦੇ ਹੋ। ਅਤੇ ਮੈਨੂੰ ਵਿਸ਼ਵਾਸ ਹੈ, ਥੋੜ੍ਹਾ ਜਿਹਾ ਕੋਸ਼ਿਸ਼ ਕਰੋ, ਮਨ ਵਿੱਚੋਂ ਇਹ ਨਿਕਲ ਜਾਵੇਗਾ ਅਤੇ ਤੁਹਾਨੂੰ ਪੱਕਾ ਫਾਇਦਾ ਹੋਵੇਗਾ। ਅਤੇ ਮੇਰੇ ਸਾਥੀਓ, ਮੈਂ ਤੁਹਾਥੋਂ ਇਹ ਚਾਹਾਂਗਾ ਕਿ ਤੁਹਾਨੂੰ ਜਦੋਂ ਵੀ ਫਾਇਦਾ ਹੋਵੇ ਤਾਂ ਮੈਨੂੰ ਲਿਖ ਕੇ ਦਿਓ, ਐਗਜ਼ਾਮ ਵਾਰੀਅਰ ਪੜ੍ਹ ਕੇ ਮੈਨੂੰ ਖੱਤ ਲਿਖੋ। ਲਿਖੋਗੇ ਨਾ? ਜੀ ਸਰ। ਵਾਹ, ਸ਼ਾਬਾਸ਼, ਥੈਂਕ ਯੂ ਸਰ। ਨਮਸਤੇ ਜੀ। ਮੇਰਾ ਨਾਮ ਭਾਰਵੀ ਪੋਪਟ ਹੈ। ਮੈਂ ਗੁਜਰਾਤ ਅਹਿਮਦਾਬਾਦ ਦੇ ਗਲੋਬਲ ਮਿਸ਼ਨ ਇੰਟਰਨੈਸ਼ਨਲ ਸਕੂਲ ਸੰਸਕਾਰਧਾਮ ਦੀ ਜਮਾਤ 11ਵੀਂ ਦੀ ਕਾਮਰਸ ਦੀ ਵਿਦਿਆਰਥੀ ਹਾਂ। ਸ਼੍ਰੀਮਾਨ, ਇਸ ਕਰੋਨਾ ਵਿੱਚ ਉਦਯੋਗ, ਵਪਾਰ, ਸਰਕਾਰ ਨੂੰ ਵੀ ਤਕਲੀਫ ਆਈ ਹੋਏਗੀ,
पर की तुसी सोचिया है कि विद्यार्थियों नू की तकलीफ आई? सर, इस संकट नू अपनी जिंदगी च किस रूप च याद रखा? इस तरह लगता है कि साडा विद्यार्थियों दा एक साल बर्बाद हो गया हो। मेरी थां ते तुसी हुंदे तां की करदे? तुहाडी दसी राह सानू दिशा दे पाएगी? धन्नवाद। तारवी तुहाडा छोटा भरा है? वड्डा भरा छोटा भरा कोई है? सर, छोटी भैण है। छोटी भैण है? छोटी भैण है। चंगा जी सर। छोटी भैण नू इंजी डांट दियो जिवें हुणे कह रही सी? नहीं सर। हां, अजे अक्खां खोल के बोल रही सी। चंगा, साबरमती आश्रम पहला आई सी जां अज पहली बार आई है? सर, पहली बार ही आई है अज। फर्स्ट टाइम आई हो? किन्ने साल तो अहमदाबाद विच रह रही हो? 6 ईयर सर। अच्छा, ता 6 साल वलों रह रही हो, अते तुहानू कदे मन नहीं कर गया कि भारत दी आजादी दा इना महत्वपूर्ण स्थान उत्थों कदे जाना चाहिदा है? अज तां सवेरे तो आ गए होणगे तुसी लोक। बिल्कुल हाँ सर। तां तुसी वेख्या कि अज सब चीजां वेखी की? हाँ जी, वेखियां। मन नू शांति दा अनुभव होया? हाँ सर, बहुत शांति महसूस हुई। वेखो, जा के अपने संस्कार धाम दे दोस्तां नू भी कहो कि साबरमती आश्रम जाना चाहिदा है, अते अपने परिवार अते दोस्तां नू भी कहो कि साबरमती आश्रम जाना चाहिदा है अते उत्थे दी शांति दा अनुभव करना चाहिदा है। कुछ पल मौन उत्थे बैठना चाहिदा है। करोगे? हाँ सर। चंगा, चलो हुण तुहाडे सवाल उत्ते आंदा वां। मैं तां एकदम ही धारवी नूं उपदेश ही देण लग गया सी। वेखो, तुहाडी गल बिल्कुल ठीक है। जिथे तक कोरोना दा प्रश्न है, मैं तां इस नूं इस रूप विच वेखदा हाँ कि जो गलती तुसी नहीं कीती उस दा खमियाजा तुहानूं चुकना पिया। ये तुहाडे लई जिंदगी दी एक सीख है कि कई बार जिंदगी विच बहुत कुछ अचानक घटदा है, अकल्पनीय घटदा है, अते इन्हां घटनावां उत्ते तुहाडा कोई काबू नहीं रहिंदा। कोरोना विच भी असीं कह सकदे हां कि बच्चियां दा, युवावां दा जो नुकसान होया है वह बहुत विशाल है। बचपन लई तां एक साल दा नुकसान वड्डी इमारत दी नींह विच एक खालीपन वर्गा है। इस कमी नूं भरना आसान नहीं है। स्कूल एज, मतलब हसना, खेडना, मिट्टी विच खेडना, मिट्टी उछालना, गर्मी, सर्दी, बरखा, हर चीज़ दा आनंद, दोस्तां दे नाल, क्लासरूम विच टीचर दे नाल गप्पां मारना, गल्लां करना, घर दी छोटी सी भी घटना चारे पासे दस देना, उन्हां दे विच रहना, ये सब जिंदगी दी विकास यात्रा लई बहुत लाजमी हुंदा है। इन्हां सब चीज़ां वल्लों तुसी सहज ही किन्ना कुछ सीख सकते हो। तुहानू भी लगदा ही होएगा कोरोना काल दे पहले दा समा तुसी याद करदे होणगे तां सोचदे होवोगे कि किन्ना कुछ मिस कीता है। लेकिन कोरोना काल विच जेकर काफ़ी कुछ खोया है तां बहुत कुछ पाया भी है। कोरोना दी सब तों पहली सीख तां यही है कि तुसी जिस चीज़ नूं जिन्हां जिन्हां लोकां नूं मिस कीता उन्हां दी तुहाडी जिंदगी विच किन्नी वड्डी भूमिका है, ये इस कोरोना काल विच ज़्यादा पता चलिया है। तुहानूं इस गल दा एहसास होया कि किसे नूं भी फॉर ग्रांटिड नहीं लेना चाहिदा है। खेल कूद होवे, स्कूल विच फिजिकल क्लासिज होवन, जां तुहाडे घर दे कोल सब्जी वेचण वाले, कपड़े प्रेस करन वाले, कोल दे बाजार दे दुकानदार, जिन्हां लोकां नूं जिन्हां गल्लां नूं तुसी रूटीन समझ लिया सी उन्हां नूं जदों मिस करदे हो तद उन्हां दा सब दा महत्व असीं सारिआं नूं अनुभव हुंदा है, तुहानूं भी पता चलिया है। इस लई इस दिशा विच तुहानूं लगातार जागरूक रहना चाहीदा है अते लाइफ लोंग
इस लैसन नू याद रखना चाहिए। कोरोना दे बाद भी इना चीज़ां दी उपेक्षा नहीं करनी चाहिए है। उत्थे तुहानू ए भी याद रहना चाहिए है, जिंदगी नू सच्चे मतलब विच जीण लई किन्नियां घट चीज़ां दी जरूरत हुंदी है। दूजा, इस एक साल विच तुहानू किते ना किते जाने अनजाने विच तुहानू खुद दे अंदर झांकण दा, खुद नू जानण दा एक मौका भी मिलिया होएगा। कोरोना काल विच एक होर गल ए भी होई है कि असी अपने परिवार विच एक दूजे नू ज़्यादा नज़दीकी वलों समझे है। कोरोना ने सोशल डिस्टेंसिंग लई मजबूर कीता, लेकिन परिवारां विच इमोशनल बॉन्डिंग नू भी इसने मजबूत कीता है। कोरोना काल ने ये भी विखाया है कि एक संयुक्त परिवार की ताकत की होंदी है, घर दे बच्चियां दे जिंदगी उसारी विच उन्हां दा किन्ना रोल होंदा है। मैं चाहांगा कि सोशल साइंस दे लोग साड़ी यूनिवर्सिटीज़ इस उत्ते रिसर्च करे, कोरोना काल दे फैमिली लाइफ उत्ते स्टडी करे, किवें इस मुसीबत वल्लों मुकाबला करन विच संयुक्त परिवार ने समाज नू ताकत दित्ती। इस पहलू नू खंगालो। कोरोना आउण दे बाद ये जो आयुर्वेदिक काढ़ा, पौष्टिक भोजन, साफ सफाई, इम्यूनिटी अजिहे अनेक महत्वपूर्ण मजबूना उत्ते साडा सब दा ध्यान गया है। इन सब दे लई लोकां ने जो जो कीता वो जेकर पहलां वल्लों करदे आ रहे होंदे तां शायद परेशानी इस तों भी घट हुंदी। लेकिन चंगा है, हुण इह बदलाव लोकां ने अपनी जिंदगी विच शामिल कर लिया है, अते इस लई मैं यही कहांगा ये बहुत वड्डी गल है कि परिवार दे बच्चे ऐसे गंभीर पहलुआं उत्ते सोच रहे हन, गल कर रहे हन। धन्यवाद पुत्र, धन्यवाद। नमस्कार माननीय प्रधानमंत्री जी, मैं असाम दे लोकां वल्लों तुहानू विदाई दिंदी हां। माननीय प्रधानमंत्री जी, मैं क्रिस्टी साइकिया केंद्र विद्यालय IIT गुवाहाटी दी 10वीं जमात दी विद्यार्थी हां, और सारे असाम च वसदे लोकां वल्लों तुहानू प्रणाम। सर, नवी पीढ़ी एक बच्चे दे तौर ते असी अपने मापिया ते अपने बिच दे जनरेशन गैप नू हमेशा कट करना चाहुंदे हां। प्राइम मिनिस्टर सर, असी किस तरह कर सकते हैं, कृपा करके मैनू राह दसो। की ना दस्या पुत्र? सर, क्रिस्टी साइकिया। चलो, थोड़ा सवाल तो बहुत चंगा है। एक विद्यार्थी दे रूप विच तुसी जो सवाल पूछया है उस दे लई मैं तुहाडी बहुत तारीफ करदा हां। धन्यवाद। ये दसदा है कि तुसी इस मुद्दे नू लै के किन्ने संवेदनशील हो। तुसी न केवल इस विषय नू समझ रहे हो, सगों दो पीढ़ियां दे विच जनरेशन गैप घट होवे इस दी भी कोशिश कर रहे हो। लेकिन मैनू पेरेंट्स वल्लों इस विषय उत्ते गल करनी है। एक गल जो पेरेंट्स नू डिसाइड करनी है कि वो बुढ़ापे दे वल जाना चाहते हैं जां फिर अपनी उम्र घट करना चाहते हैं। अते तुसी भी पुत्र अपने मम्मी पापा नू जरूर ये सवाल पूछना। जी सर। पेरेंट्स बुढ़ापे दी तरफ जाना चाहते हैं तां बेशक अपने बच्चियां दे नाल डिस्टेंस बना लवो, गैप बधांदे रहो। जेकर तुहानू नवी जिंदगी दे वल अगे वधना है, अपनी उम्र घटाउणी है, जवान बने रहना है, तां तुसी अपने बच्चियां दे नाल गैप घट करो, क्लोजनेस वधाओ। ये तुहाडे फायदे वाला है। तुसी याद करो, जदों तुहाडा बच्चा एक साल दी उम्र दा सी तां तुसी उस दे नाल किवें गल्लां करदे सन, तां तुसी उस नूं हसाने लई
ਕਿਵੇਂ ਕਿਵੇਂ ਦੀ ਆਵਾਜ਼ਾਂ ਕੱਢਦੇ ਸਨ। ਤੁਸੀਂ ਆਪਣੇ ਚਿਹਰੇ ਦੇ ਤਰ੍ਹਾਂ ਤਰ੍ਹਾਂ ਦੇ ਐਕਸਪ੍ਰੈਸ਼ਨਸ ਬਣਾ ਕੇ ਕਿਵੇਂ ਉਸ ਨਾਲ ਗੱਲ ਕਰਦੇ ਸਨ। ਅਜਿਹਾ ਕਰਦੇ ਹੋਏ ਕੀ ਕਦੇ ਤੁਸੀਂ ਸੋਚਿਆ ਕਿ ਕੋਈ ਵੇਖੇਗਾ ਤਾਂ ਕੀ ਕਹੇਗਾ? ਕਦੇ ਤੁਸੀਂ ਸੋਚਿਆ ਕਿ ਲੋਕ ਤੁਹਾਨੂੰ ਅਜਿਹਾ ਕਰਦੇ ਹੋਏ ਵੇਖਣਗੇ ਤਾਂ ਉਹ ਕਹਿਣਗੇ ਕਿ ਇਹ ਕਿਵੇਂ ਚਿਹਰੇ ਬਣਾ ਰਿਹਾ, ਕਿਵੇਂ ਦੀ ਆਵਾਜ਼ ਕੱਢ ਰਿਹਾ? ਕੀ ਕਦੇ ਉਸ ਵੇਲੇ ਤੁਸੀਂ ਇਹ ਸੋਚਿਆ ਕਿ ਤੁਹਾਡੇ ਬੱਚੇ ਦੇ ਮਨ ਵਿੱਚ ਕੀ ਚੱਲ ਰਿਹਾ ਹੋਵੇਗਾ? ਤੁਹਾਨੂੰ ਉਸ ਸਮੇਂ ਆਨੰਦ ਆਇਆ, ਇਸ ਲਈ ਤੁਸੀਂ ਇਹ ਕੀਤਾ। ਤੁਸੀਂ ਕਿਸੇ ਦੀ ਪਰਵਾਹ ਨਹੀਂ ਕੀਤੀ, ਜਾਣੇ ਤੁਸੀਂ ਸਭ ਕੁਝ ਛੱਡ ਕੇ ਖੁਦ ਇੱਕ ਬੱਚੇ ਬਣ ਗਏ। ਬੱਚੇ ਵੱਲੋਂ ਖੇਡਣ ਲਈ ਤੁਸੀਂ ਖੁਦ ਖਿਲੌਣਾ ਬਣ ਗਏ ਅਤੇ ਬੱਚੇ ਦੇ ਖਿਲੌਣਿਆਂ ਤੋਂ ਵੀ ਉਨ੍ਹਾਂ ਹੀ ਚਾਹ ਨਾਲ ਖੇਲੇ। ਤੁਸੀਂ ਯਾਦ ਕਰੋ, ਕਦੇ ਤੁਸੀਂ ਘੋੜਾ ਬਣੇ ਹੋਣਗੇ, ਕਦੇ ਬੱਚੇ ਨੂੰ ਪਿੱਠ 'ਤੇ ਬਿਠਾ ਕੇ ਚੱਲੇ ਹੋਣਗੇ, ਕਦੇ ਮੋਢੇ ਉੱਤੇ ਬਿਠਾ ਕੇ ਘਰ ਭਰ ਘੁੰਮੇ ਹੋਣਗੇ, ਕਦੇ ਚਾਰ ਪੈਰ ਕਰਕੇ ਚੱਲੇ ਹੋਵੋਗੇ। ਬੱਚਾ ਰੋਇਆ ਹੋਏਗਾ ਤਾਂ ਉਸਨੂੰ ਚੁੱਪ ਕਰਾਉਣ ਲਈ ਤੁਸੀਂ ਵੀ ਝੂਠ ਮੂਠ ਦਾ ਰੋਏ ਹੋਣਗੇ। ਤਾਂ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ ਸੀ ਕਿ ਵੇਖਣ ਵਾਲਾ ਕੀ ਕਹੇਗਾ, ਘਰ ਦੇ ਬਾਕੀ ਲੋਕ ਕੀ ਕਹਿਣਗੇ, ਸਮਾਜ ਕੀ ਕਹੇਗਾ, ਦੋਸਤ ਕੀ ਕਹਿਣਗੇ। ਕੁਝ ਨਹੀਂ ਸੋਚਿਆ। ਕੀ ਕਦੇ ਸੋਚਿਆ ਸੀ? ਤੁਸੀਂ ਉਸਦਾ ਆਨੰਦ ਲੈਂਦੇ ਹੋ ਅਤੇ ਅਜਿਹਾ ਬੱਚੇ ਦੇ 5-6 ਸਾਲ ਦੀ ਉਮਰ ਤੱਕ ਚੱਲਦਾ ਰਹਿੰਦਾ। ਜਿਵੇਂ ਹੀ ਬੱਚਾ ਥੋੜ੍ਹਾ ਵੱਡਾ ਹੁੰਦਾ ਹੈ ਤਾਂ ਇੱਕ ਲੈਵਲ ਉੱਤੇ ਮੈਂਟੈਲਿਟੀ ਅਜਿਹੀ ਹੋ ਜਾਂਦੀ ਹੈ ਕਿ ਮਾਂ ਪਿਓ ਬੱਚੇ ਨੂੰ ਡੋਮੀਨੇਟ ਕਰਨਾ ਚਾਹੁੰਦੇ ਹਨ, ਬੱਚੇ ਨੂੰ ਹਰ ਚੀਜ਼ ਸਿਖਾਉਣਾ ਚਾਹੁੰਦੇ ਹਨ। ਅਚਾਨਕ ਜਿਹੜੇ ਦੋਸਤ ਸਨ ਉਹ ਦੋਸਤ ਨਾਲ ਰਹਿ ਕਰਕੇ ਬੱਚੇ ਦੇ ਇੰਸਟ੍ਰਕਟਰ ਬਣ ਜਾਂਦੇ ਨੇ ਅਤੇ ਕਦੇ ਕਦੇ ਤਾਂ ਇੰਸਪੈਕਟਰ ਵੀ ਬਣ ਜਾਂਦੇ ਨੇ। ਸਾਥੀਓ, ਬੱਚਾ ਜਦੋਂ ਬਾਹਰ ਦੀ ਦੁਨੀਆ ਵਿੱਚ ਪੈਰ ਰੱਖਦਾ ਹੈ ਤਾਂ ਬਹੁਤ ਸੀਆਂ ਗੱਲਾਂ ਓਬਜ਼ਰਵ ਕਰਦਾ ਹੈ। ਘਰ ਵਿੱਚ ਜੋ ਵੇਖਿਆ ਸੀ ਉਸ ਤੋਂ ਕੁਝ ਜ਼ਿਆਦਾ, ਕੁਝ ਵੱਖ, ਕੁਝ ਨਵਾਂ ਉਹ ਵੇਖਣ ਲੱਗਦਾ ਹੈ। ਉਸ ਵੇਲੇ ਤੁਹਾਡੀ ਇਹ ਜਾਗਰੂਕ ਜ਼ਿੰਮੇਵਾਰੀ ਹੈ ਕਿ ਉਸ ਨਵੇਂ ਮਾਹੌਲ ਵਿੱਚ ਤੁਹਾਡਾ ਬੱਚਾ ਹੋਰ ਜ਼ਿਆਦਾ ਫਲੇ ਫੁੱਲੇ। ਅਤੇ ਇਸ ਦਾ ਚੰਗਾ ਤਰੀਕਾ ਹੈ ਕਿ ਤੁਸੀਂ ਉਸਦੇ ਮਨ ਵੱਲ ਜੁੜੋ, ਉਸਦੇ ਮਨ ਨਾਲ ਹੀ ਕਰੋ ਅਤੇ ਉਸਦੀ ਹਰ ਗੱਲ ਨੂੰ ਇਮੋਸ਼ਨਲੀ ਅਟੈਚ ਹੋ ਕਰਕੇ ਸੁਣੋ। ਅਜੇ ਨਹੀਂ ਉਹ ਫੋਨ ਕਰ ਰਿਹਾ ਅਤੇ ਉਹ ਬੋਲ ਰਿਹਾ ਹੈ, ਬਿਲਕੁਲ ਉਸਦੇ ਨਾਲ ਜੁੜੋ। ਤੁਹਾਨੂੰ ਜੋ ਪਸੰਦ ਨਹੀਂ, ਜੇਕਰ ਉਹ ਕੰਮ ਤੁਹਾਡਾ ਬੱਚਾ ਕਰਕੇ ਆਇਆ ਹੈ ਤਾਂ ਉਸਨੂੰ ਡਾਂਟੋ ਨਾ, ਟੋਕੋ ਨਾ, ਬਸ ਸੁਣਦੇ ਰਹੋ। ਸੁਣਦੇ ਵੇਲੇ ਉਸਨੂੰ ਲੱਗਣਾ ਚਾਹੀਦਾ ਹੈ ਕਿ ਤੁਸੀਂ ਉਸਨੂੰ ਕਿੰਨਾ ਪਿਆਰ ਕਰਦੇ ਹੋ। ਹਾਂ, ਲੇਕਿਨ ਜੋ ਚੀਜ਼ ਚੰਗੀ ਨਹੀਂ ਹੈ ਉਸਨੂੰ ਮਨ ਵਿੱਚ ਰਜਿਸਟਰ ਕਰਕੇ ਰੱਖੋ ਅਤੇ ਇਹ ਗਰੋਇੰਗ ਏਜ ਦੇ ਬੱਚਿਆਂ ਲਈ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਤੁਸੀਂ ਜਿੰਨਾ ਹੋ ਸਕੇ ਉਸਦੀ ਗੱਲ ਸੁਣੋ, ਉਸਦੀ ਗੱਲ ਸਮਝੋ। ਤੁਸੀਂ ਇੰਸਟ੍ਰਕਟਰ ਬਣ ਕੇ ਉਸਨੂੰ ਸਵੇਰੇ ਤੋਂ ਸ਼ਾਮ ਤੱਕ ਕੀ ਕਰਨਾ ਹੈ ਇਹ ਨਾ ਸਮਝਾਓ। ਵਾਰੀ ਵਾਰੀ ਇਹ ਨਾ ਪੁੱਛੋ ਕਿ ਮੈਂ ਇਹ ਕਿਹਾ ਸੀ, ਕੀ ਕੀਤਾ। ਬਸ ਆਪਣੀਆਂ ਅੱਖਾਂ ਖੁੱਲ੍ਹੀਆਂ ਰੱਖੋ, ਕੰਨ ਖੁੱਲ੍ਹੇ ਰੱਖੋ, ਉਸ ਉੱਤੇ ਧਿਆਨ ਰੱਖੋ। ਉਸ ਵਿੱਚ ਸੁਧਾਰ ਵੱਲੋਂ ਜੁੜੀ ਜੋ ਗੱਲਾਂ ਤੁਸੀਂ ਰਜਿਸਟਰ ਕੀਤੀਆਂ ਹਨ, ਜੋ ਤੁਹਾਨੂੰ ਠੀਕ ਨਹੀਂ ਲੱਗਿਆ, ਉਸਨੂੰ ਠੀਕ ਕਰਨ ਲਈ ਬਹੁਤ ਵਿਚਾਰ ਕਰਕੇ ਇੱਕ ਇਨਵਾਇਰਮੈਂਟ ਕ੍ਰੀਏਟ ਕਰੋ ਤਾਂ ਕਿ ਉਸਨੂੰ ਆਪਣੇ ਆਪ ਹੀ ਲੱਗੇ ਕਿ ਉਹ ਕਿੱਥੇ ਗਲਤ ਕਰ ਰਿਹਾ ਹੈ। ਜਦੋਂ ਮਾਂ ਪਿਓ ਬੱਚਿਆਂ ਦੇ ਨਾਲ ਹਮ ਉਮਰ ਬਣ ਕੇ ਹੀ ਜੁੜਦੇ ਹਨ ਤਾਂ ਕੋਈ ਇਸ਼ੂ ਨਹੀਂ ਹੁੰਦਾ ਹੈ। ਜਿਵੇਂ ਬੱਚਾ ਕੋਈ ਨਵਾਂ ਗਾਣਾ ਸੁਣ ਰਿਹਾ ਹੈ, ਕੋਈ ਨਵਾਂ ਮਿਊਜ਼ਿਕ ਸੁਣ ਕੇ ਆਨੰਦ ਲੈ ਰਿਹਾ ਹੈ ਤਾਂ ਤੁਸੀਂ ਵੀ ਉਸ ਦੇ ਨਾਲ ਉਸ ਆਨੰਦ ਵਿੱਚ ਸ਼ਾਮਿਲ ਹੋਣ ਦੀ ਕੋਸ਼ਿਸ਼ ਕਰੋ। ਤੁਸੀਂ ਉਸਨੂੰ ਨਾ ਕਹੋ ਕਿ 30 ਸਾਲ ਪਹਿਲਾਂ ਸਾਡੇ ਜ਼ਮਾਨੇ ਵਿੱਚ ਉਹ ਗਾਣਾ ਸੀ, ਅਸੀਂ ਉਹ ਵਜਾਵਾਂਗੇ। ਨਹੀਂ, ਅਜਿਹਾ ਨਾ ਕਰੋ। ਉਹ ਜੋ ਗਾਣਾ ਉਸਨੂੰ ਪਸੰਦ ਹੈ ਤੁਸੀਂ ਉਸਦੇ ਨਾਲ ਜੁੜੋ, ਆਨੰਦ ਲਓ ਨਾ। ਇਹ ਸਮਝਣ ਦੀ ਕੋਸ਼ਿਸ਼ ਤਾਂ ਕਰੋ ਕਿ ਅਖੀਰ ਅਜਿਹਾ ਕੀ ਹੈ ਉਸ ਗਾਣੇ ਵਿੱਚ ਕਿ ਤੁਹਾਡਾ ਬੱਚਾ ਉਸਨੂੰ ਪਸੰਦ ਕਰ ਰਿਹਾ। ਲੇਕਿਨ ਹੁੰਦਾ ਕੀ ਹੈ
कि असीं वेखदे हाँ इसे वेले कुछ माँ प्यो ये कहण लगते हैं एक ही बेकार जिहा गाना सुन रहे हो, असली म्यूजिक तो साढ़े समय में हुंदा सी, हुण जो बनता है वो सिर्फ रौला रप्पा ही हुंदा है। हुंदा की है तो बच्चा आप दे कोल आ करके तुहानू कोई गल दसदा है, वो दसदा है कि अज स्कूल विच असी ये कीता तां किते तुसी अपनी ही कहानी लैके तो नहीं बैठ जाते हो, ओए ये तो अजिहा ही की है, की नई चीज़ है, ये तो ओह जिहा ही है। अपने बच्चे दे नाल उस दी जनरेशन दीआं गल्लां विच उन्नी ही दिलचस्पी विखाओ, तुसी उस दे आनंद विच शामिल होवोगे तां तुसी वेखोगे जनरेशन गैप किवें खत्म हो जांदा है। अते शायद जो गल तुसी कहना चाह रहे हो वो उस दी समझ विच भी आ जावे। अते इसलई जनरेशन गैप नूं कट करन लई बच्चियां अते वड्डियां नूं एक दूजे नूं समझना होवेगा, खुले मन वालों गपशप करनी होवेगी, खुल के गल्लां करनियां होणगियां, समझना होएगा, सुनना होएगा, अते फिर अपने आप नूं बदलन दी तैयारी भी रखनी होवेगी। चलो असम वालों इन्ना वधिया सवाल मैनू मिलिया, जरा मैं लम्मा ही जवाब दे गया लेकिन मैनू चंगा लग्या, बहुत बहुत धन्यवाद पुत्र। धन्यवाद सर। नमस्ते सर। नमस्ते। मैं शयन रॉय दसवीं का विद्यार्थी, मैं सेंट्रल मॉडल स्कूल बरकपुर कोलकाता च पढ़ता हाँ। सानू पेपरां तो ज़्यादा सानू एग्जाम दे बाद की होएगा उस चीज़ तो डर लगता है, ता की होगा जे साडा नतीजा वधिया ना आए, पेपरां चो फेल होना असल जिंदगी च फेल होने दे बराबर आ। ओए यार अजिहा किवें सोचते हो है, जेकर तुसी एग्जाम वॉरियर किताब पढ़ दे ता ए सारे सवालां दे जवाब तुसी अपने आप ही लोकां दे देंदे, लेकिन तुहाडा सवाल महत्वपूर्ण है अते शायद अजिहे सवाल वार वार उठते भी हैं अते वार वार जवाब देने भी होंदे हैं, एक बारी कहण नाल गल बनन वाली नहीं है। अते मैं ये गल पूरे खुले मन वालों कहना चाहता वा कि बदकिस्मती तो सिक्ख्या दे खेतर विच अते पारिवारिक जिंदगी विच सोचण दा दायरा इन्ना सिमट गया है, परीक्षा विच तुहाडे जिहड़े नंबर आए वो तुहाडी योग्यता दा पैमाना नहीं हो सकदे, भारत ही नहीं दुनिया विच तुसी अजिहे बहुत सारे सफल लोकां नूं वेखोगे जो क्लास विच नंबरां विच भले चंगे नहीं सन लेकिन अजो अपने फील्ड विच सब तो उत्तम हन। ये परीक्षा सिर्फ एक पड़ाव है, इस परीक्षा विच नंबर घट आउण दा मतलब ये नहीं होना चाहिदा है कि तुहाडी जिंदगी विच बहुत वड्डा नुकसान हो गया है। हाँ भविख विच तुहानू जिस एक चीज़ वालों तुहानू बच के रहना चाहिदा है उस दे बारे विच मैं तुहानू जरूर दसांगा। ये एक नवीं तरह की कुरीति आ रही है समाज विच जिसनू असी डेस्टिनेशन फीवर कह सकते हैं, मतलब दूजे जेकर किसे एक डेस्टिनेशन उत्ते हन ता उनानु वेख के अपना डायरेक्शन तय करना। तुहाडा कोई रिश्तेदार किते जा के सफल होया तुहानू लगता है कि उत्थे जा के तुसी भी सफल हो जाओगे, कोई असफल होया ता तुहानू लगता है असी भी उस फील्ड विच गए ता असफल हो जाणगे, सानू लगता है वो स्टूडेंट इस दिशा विच गया इस खेतर विच गया ये बनया उस खेतर विच उसने ये नाम कमाया ता असी भी उही करांगे उदों ही साडा जीवन सफल होवेगा। ये सोच ठीक नहीं है दोस्तों, इसे सोच दा नतीजा है कि बहुत सारे स्टूडेंट्स इन्ने तनाव विच जी रहे हैं। तुसी जो पढ़ते हो वो तुहाडी जिंदगी दी सफलता अते असफलता दा पैमाना सिर्फ यही एकमात्र नहीं हो सकता, तुसी जो जिंदगी विच करोगे वो तुहाडी सफलता अते असफलता नूं तय करेगा। तुसी लोकां दे प्रेशर, सोसाइटी दे प्रेशर,
माँ प्यो दे प्रेशर इन्हां सब तो बाहर निकल के कई बार सानू पोटेंशियल नू जानन लई मैदान विच कुदना ही पैंदा है। मैनू लगदा है कि तुहानू अपना जवाब मिल गया होएगा। साथियों मैनू बहुत चंगा लग्या तुसी सब तो वर्चुअली मिलन दा मैनू मौका मिलिया। मैं तुहाडे सब दा बहुत बहुत धन्नवाद करदा हाँ। वाकई मैनू बहुत आनंद आया तुहाडे सारयां नाल गल करना। मेरे लई भी एक उमंग तो घट नहीं हुंदा है, आनंद तो घट नहीं हुंदा है। मैनू लगदा है कि तुसी सारयां नू भी जरूर उस विचों कुछ ना कुछ गल्लां कम आउणगियां। जरूरी नहीं है कि मैं जो कहा है उसे उत्ते चलना चाहिदा है। सोचो, अपने तरीके वालों सोचो। साथियों आज मैं तुहानू एक वड्डे एग्जाम लई तैयार करना चाहुंदा हाँ। ये वड्डा एग्जाम है जिस विच सानू 100% मार्क्स लै के पास होना ही है। ये है अपने भारत नू आत्मनिर्भर बनाउणा। ये है वोकल फॉर लोकल नू जीवन मंत्र बनाउणा। मेरा एक आग्रह है जब तुहाडी बोर्ड परीक्षावां खत्म हो जाण तां परिवार दे लोकां दे नाल मिल के एक लिस्ट बनाओ। सवेरे तो लै के रात तक तुसी जिन्हां चीज़ां दी वरतों कर रहे हो उन्हां विचों किन्नियां चीज़ां विदेशी धरती उत्ते बनी हन अते किन्नियां चीज़ां विच भारत मां दी मिट्टी दी सुगंध है, किन्नियां चीज़ां किसे देशवासी दी मेहनत नाल बनी है। इस दे अलावा एग्जाम दे बाद लई एक टास्क तुहानू देना चाहुंदा हाँ। तुसी सब जानदे हो कि साडा देश आज़ादी दे 75 साल दे उपलक्ष विच आज़ादी दा अमृत वड्डा उत्सव मना रहा है। अमृत उत्सव विच साडे स्वाधीनता सैनानियां दे बारे विच तुसी सब लोग जाणो, आज़ादी दी लड़ाई दे बारे विच जाणो। इस दे लई देश ने एक अभियान शुरू कीता है। तुहानू इस अभियान नाल जुड़ना है। तुसी अपने राज्य दी आज़ादी दी लड़ाई नाल जुड़ी 75 घटनावां खोज के कढ़ो। आ किसी व्यक्ति दे संघर्ष विच जुड़ी हो सकती है, किसी क्रांति वीर नाल जुड़ी हो सकती है। इन्हां घटनावां नूं तुसी अपनी मातृभाषा विच विस्तार नाल लिखो। इस दे अलावा हिंदी इंग्लिश विच लिख सको तां चंगा होएगा। तुसी इस नूं साल भर दा प्रोजेक्ट बनाओ अते डिजिटल तरीके नाल इस नूं किवें करिए इस दे लई अपने टीचर्स वल्लों भी गाइडेंस लओ। तुसी अपने टीचर्स नाल गल करो, अपने पेरेंट्स नाल गल करो, दादा दादी नाल गल करो। तुसी की कर सकदे हो इस उत्ते चर्चा करो। साथियों गुरुदेव रविंद्रनाथ टैगोर ने लिखिया है, मैं सुपन वेखिया कि जीवन आनंद है, मैं जागया अते पाया कि जीवन सेवा है, मैं सेवा कीती अते पाया कि सेवा विच ही आनंद है। तुसी अपने आप ही वेखो जदों साडियां इच्छावां साडे लक्ष्य देश दी सेवा वल जुड़ जांदे हन तां असी करोड़ां जीवनां वल्लों जुड़ जांदे हां। इस लई वड्डे सुपने रखने हन, देश लई सोचना है। मैनू पूरा भरोसा है तुसी ये एग्जाम बहुत चंगे मार्क्स नाल पास करोगे। उस दे बाद जिंदगी विच बहुत अग्गे जाओगे। इस लई खूब पढ़ो, खूब खेलो, खूब मस्ती करो। रिजल्ट दे बाद मैनू अपना सुनेहा भी जरूर भेजना, मैनू इंतजार रहेगा। इन्हां शुभकामनावां दे नाल सारे मेरे जमा साथियों का, छोटे छोटे दोस्तों का बहुत बहुत धन्यवाद। अनेक अनेक शुभकामनावां।